ਮੈਂ ਪਰਮਾਤਮਾ ਸਾਵਣ ਕਿਰਪਾਲ ਦੇ ਚਰਨਾਂ ਵਿੱਚ ਨਮਸਕਾਰ ਕਰਦਾ ਹਾਂ, ਜਿਨ੍ਹਾਂ ਨੇ ਸਾਡੀ ਆਤਮਾ 'ਤੇ ਰਹਿਮ ਕੀਤਾ। ਪਿਆਰਿਓ, ਸੰਤ ਗਰੀਬ ਨਿਵਾਜ ਹੁੰਦੇ ਹੈ, ਉਹ ਦਇਆ ਦਾ ਸਮੁੰਦਰ ਹੁੰਦੇ ਹੈ, ਦਇਆ ਲੈ ਕੇ ਆਉਂਦੇ ਹੈ। ਜੈਸਾ ਜੈਸਾ ਕਿਸੇ ਦਾ ਬਰਤਨ ਬਣਿਆ ਹੈ ਜਾਂ ਭਾਂਡਾ ਬਣਿਆ ਹੁੰਦਾ ਹੈ, ਵੈਸੀ ਵੈਸੀ ਅਸੀਂ ਉਹਨਾਂ ਤੋਂ ਪ੍ਰਾਪਤ ਕਰ ਲੈਂਦੇ ਹਾਂ। ਇਸੇ ਲਫਜ਼ ਨੂੰ ਮਹਾਰਾਜ ਸਦਾ ਦੁਹਰਾਉਂਦੇ ਹੁੰਦੇ ਸੀ ਕਿ 45 ਸਾਲ ਮਹਾਰਾਜ ਸਾਵਣ ਨੇ ਦੋਨਾਂ ਹੱਥਾਂ ਨਾਲ ਦਾਤ ਵੰਡੀ, ਹਰ ਇੱਕ ਨੂੰ ਹੋਕਾ ਦਿੱਤਾ ਕਿ ਮੈਨੂੰ ਤੁਸੀਂ ਓਪਰਾ ਨਾ ਸਮਝੋ, ਮੈਨੂੰ ਆਪਣਾ ਸਮਝੋ, ਮੈਂ ਤੁਹਾਡਾ ਹੀ ਆਇਆ ਹੈ। ਸਾਨੂੰ ਪਤਾ ਹੈ ਕਿ ਇਤਨੀ ਵੱਡੀ ਦੁਨੀਆ, ਇਤਨੀ ਵੱਡੀ ਆਬਾਦੀ ਵਿੱਚ ਬਹੁਤ ਥੋੜ੍ਹੇ ਜੀਵਾਂ ਨੇ ਫਾਇਦਾ ਉਠਾਇਆ, ਗਿਣਤੀ ਦੇ ਜੀਵਾਂ ਨੇ ਫਾਇਦਾ ਉਠਾਇਆ। ਇਸੇ ਤਰ੍ਹਾਂ ਪਰਮਾਤਮਾ ਕਿਰਪਾਲ ਨੇ ਖੁੱਲ੍ਹੇ ਦਿਲ ਨਾਲ ਉਹ ਨਾਮ ਦੀ ਦੌਲਤ ਵੰਟੀ। ਸਦਾ ਹੀ ਕਹਿੰਦੇ ਸੀਗੇ ਕਿ ਬਈ ਮੈਂ ਆਪਣੇ ਪਿਤਾ ਦਾ ਫਜ਼ੂਲ ਖਰਚੀ ਕਰਨ ਵਾਲਾ ਬੇਟਾ ਹੈ। ਫਿਰ ਉਹ ਕਹਿੰਦੇ ਹੁੰਦੇ ਸੀ ਬਈ ਦੇਣੇ ਵਾਲੇ ਦਾ ਕੀ ਕਸੂਰ ਹੈ, ਸਵਾਲ ਤਾਂ ਲੈਣ ਵਾਲੇ ਦਾ ਹੈ। ਸੋ ਪਿਆਰਿਓ, ਜੈਸਾ ਜੈਸਾ ਸਾਡਾ ਬਰਤਨ ਸੀ, ਭਾਂਡਾ ਬਣਿਆ ਸੀ, ਵੈਸਾ ਵੈਸਾ ਅਸੀਂ ਉਹ ਤੋਂ ਪ੍ਰਾਪਤ ਕੀਤਾ। ਉਹ ਸਦਾ ਕਹਿੰਦੇ ਹੁੰਦੇ ਸੀ ਕਿ ਗੁਰੂ ਦੇ ਪਾਸ ਜਦ ਵੀ ਆਓ ਮਿੱਟੀ ਬਣ ਕੇ ਆਓ। ਸਾਨੂੰ ਪਤਾ ਹੈ ਕਿ ਕੁਮਾਰ ਮਿੱਟੀ ਨੂੰ ਬਾਹਰੋਂ ਲਿਆਉਂਦਾ ਹੈ, ਮਿੱਟੀ ਦਾ ਕੋਈ ਵੀ ਉਜਰ ਨਹੀਂ ਹੁੰਦਾ ਗਾ, ਉਹਨੂੰ ਉਹ ਸੋਟਿਆਂ ਦੇ ਨਾਲ ਕੁੱਟਦਾ ਹੈ, ਫਿਰ ਉਹਨੂੰ ਛਾਣਦਾ ਹੈ, ਪਾਣੀ ਪਾਉਂਦਾ ਹੈ, ਗੋਂਦਾ ਹੈ, ਆਖਰ ਉਸ ਨੂੰ ਚੱਕ 'ਤੇ ਚੜਾ ਕੇ ਘੜਾ ਬਣਾਉਂਦਾ ਹੈ, ਉਹਨੂੰ ਡੋਰ ਨਾਲ ਕੱਟਦਾ ਹੈ, ਫਿਰ ਉਸਨੂੰ ਥਾਪਿਆਂ ਦੇ ਨਾਲ ਕੁੱਟਦਾ ਹੈ, ਅੰਦਰ ਹੱਥ ਰੱਖਦਾ ਹੈ, ਆਖਰ ਉਸਨੂੰ ਅੱਗ ਅੰਦਰ ਰੱਖ ਦਿੰਦਾ ਹੈ। ਘੜਾ ਦੇਖਣ ਵਿੱਚ ਸੋਹਣਾ, ਉਹਦਾ ਪਾਣੀ ਠੰਡਾ ਪਿਆਰਾ ਹੁੰਦਾ ਹੈ, ਜੋ ਪੀਂਦੇ ਹੈ ਉਸ ਘੜੇ ਦੀ ਕਦਰ ਕਰਦੇ ਹੈ। ਇਸੇ ਤਰ੍ਹਾਂ ਅਗਰ ਅਸੀਂ ਖਾਲੀ ਘੜਾ ਸੰਤਾਂ ਦੇ ਪਾਸ ਲਿਆਉਂਦੇ ਹਾਂ, ਉਹ ਭਰਨ ਨੂੰ ਤਿਆਰ ਹੈ, ਇਹੀ ਪਰਮਾਤਮਾ ਨੇ ਉਹਨਾਂ ਨੂੰ ਦਇਆ ਦੇ ਕੇ ਭੇਜੀ ਹੈ। ਜੇ ਪਹਿਲਾਂ ਹੀ ਸਾਡਾ ਘੜਾ ਜਿਹੜਾ ਹੈ ਭਰਿਆ ਹੋਇਆ ਹੈ, ਨੱਕੋ ਨੱਕ ਹੋਇਆ ਹੋਇਆ ਹੈ, ਉਹਦੇ ਵਿੱਚ ਕਿਸ ਤਰ੍ਹਾਂ ਵਸਤੂ ਪਏਗੀ? ਕਿਉਂਕਿ ਅਸੀਂ ਸੰਤਾਂ ਦੇ ਪਾਸ ਆਉਂਦੇ ਹਾਂ ਅਤੇ ਦੁਨੀਆ ਦੀਆਂ ਖੁਆਇਸ਼ਾਂ ਲੈ ਕੇ ਆਉਂਦੇ ਹਾਂ। ਮੇਰੀ ਇਹ ਖੁਆਇਸ਼ ਪੂਰੀ ਹੋਵੇ, ਮੇਰੀ ਉਹ ਪੂਰੀ ਹੋਵੇ, ਤੁਸੀਂ ਸੋਚ ਕੇ ਦੇਖ ਲਓ ਕਿ ਅਸੀਂ ਆਪਣਾ ਘੜਾ ਜੋ ਦਿਲ ਹੈ ਕਿ ਇਹ ਖਾਲੀ ਉਸ ਪਰਮਾਤਮਾ ਵਾਸਤੇ, ਗੁਰੂ ਪਿਆਰ ਵਾਸਤੇ ਲੈ ਕੇ ਆਏ ਹਾਂ, ਇਸ ਵਾਸਤੇ ਕਿ ਅਸੀਂ ਮਿੱਟੀ ਦੀ ਤਰ੍ਹਾਂ ਸੰਤਾਂ ਦੇ ਪਾਸ ਆਉਂਦੇ ਹਾਂ, ਮਾਮੂਲੀ ਜਾਂ ਸਾਨੂੰ ਦਰਦ ਹੋ ਜਾਵੇ
ਅਸੀਂ ਭਜਨ ਛੱਡ ਕੇ ਬੈਠ ਜਾਂਦੇ ਹਾਂ, ਹਜ਼ਾਰੋਂ ਨੁਕਸ ਗੁਰੂ 'ਚ ਕੱਢਦੇ ਹਾਂ, ਪਰਮਾਤਮਾ 'ਚ ਕੱਢਦੇ ਹਾਂ ਕਿ ਜੀ ਮੇਰੇ ਨਾਲ ਐਸਾ ਕਿਉਂ ਹੋਇਆ। ਹਾਲਾਂਕਿ ਮਹਾਰਾਜ ਸਾਵਨ ਸਿੰਘ ਸਭ ਵੇਦ ਗ੍ਰੰਥ ਇਸ ਚੀਜ਼ ਦੀ ਅਗਵਾਹੀ ਕਰਦੇ ਹੈ ਕਿ ਸਾਡਾ ਜੀਵਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮਾਂ ਦੇ ਪੇਟ ਵਿੱਚ ਆਉਣ ਦੇ ਟਾਈਮ ਹੀ ਦੁੱਖ ਸੁੱਖ, ਗਰੀਬੀ ਅਮੀਰੀ, ਬਿਮਾਰੀ ਤੰਦਰੁਸਤੀ ਮੁਕਰਰ ਹੋ ਜਾਂਦੀ ਹੈ। ਉਹ ਸਾਨੂੰ ਜ਼ਰੂਰ ਚਾਹੇ ਰੋ ਕੇ ਭੋਗੀਏ ਚਾਹੇ ਹੱਸ ਕੇ ਭੋਗੀਏ ਭੋਗਣਾ ਪੈਂਦਾ ਹੈ। ਘਟਨਾ ਜਿਹੜੀ ਹੈ ਜ਼ਿੰਦਗੀ ਦੀ, ਕੋਈ ਨਫਾ ਹੋਣਾ ਹੈ, ਕੋਈ ਘਾਟਾ ਪੈਣਾ ਹੈ, ਬਿਮਾਰੀ ਆਉਣੀ ਹੈ, ਤੰਦਰੁਸਤੀ ਆਉਣੀ ਹੈ, ਉਹ ਵਕਤ 'ਤੇ ਆ ਕੇ ਘਟ ਜਾਂਦੀ ਹੈ। ਅਗਰ ਅਸੀਂ ਅੰਦਰ ਜਾਂਦੇ ਹੋਈਏ ਐਸੀਆਂ ਘਟਨਾ ਦਾ ਪਿਆਰਿਓ, ਕੋਈ ਪਤਾ ਲਾਉਣਾ ਜਾਂ ਲੱਗਣਾ ਕੋਈ ਖਾਸ ਮੁਸ਼ਕਲ ਨਹੀਂ ਹੁੰਦਾ ਗਾ, ਲੇਕਿਨ ਅਸੀਂ ਕੀ ਕਰਦੇ ਹਾਂ, ਅੰਦਰ ਜਾਂਦੇ ਨਹੀਂ, ਬਾਹਰ ਬੈਠੇ ਹਾਂ। ਇਸ ਵਾਸਤੇ ਸਾਨੂੰ ਨਾ ਉਸ ਘਟਨਾ ਦਾ ਗਿਆਨ ਹੈ ਇਹ ਕਿ ਕਿਉਂ ਹੋਈ ਹੈ, ਕੀ ਮੇਰੇ ਕਿਸ ਕਰਮਾਂ ਕਰਕੇ ਮੈਨੂੰ ਇਨਾਮ ਮਿਲਿਆ, ਮੈਂ ਸੁੱਖ ਭੋਗਦਾ ਹਾਂ, ਅਗਰ ਦੁੱਖ ਭੋਗਦਾ ਹੈ ਤਾਂ ਕਿਹੜੇ ਪਾਪਾਂ ਦਾ ਮੈਂ ਬਦਲਾ ਚੁਕਾ ਰਿਹਾ ਹਾਂ। ਸੋ ਇਸ ਵਾਸਤੇ ਜਦ ਵੀ ਸੰਤ ਮਹਾਤਮਾ ਮਾਲਕ ਦੇ ਪਿਆਰੇ ਆਉਂਦੇ ਹੈ, ਉਹ ਸਦਾ ਹੀ ਹੋਕਾ ਦਿੰਦੇ ਹੈ ਕਿ ਆਓ ਬਈ, ਇਹ ਜਿਹੜਾ ਇਨਸਾਨ ਦਾ ਜਾਮਾ ਤੁਹਾਨੂੰ ਦਿੱਤਾ ਹੈ ਇਹ ਬੜਾ ਕੀਮਤੀ ਹੈ, ਇਹ ਅਮੁੱਲ ਪਦਾਰਥ ਹੈ, ਇਹ ਸਿਰਫ ਉਸ ਪਰਮਾਤਮਾ ਨੇ ਵਿਸ਼ੇ ਵਿਕਾਰਾਂ ਵਾਸਤੇ ਤੁਹਾਨੂੰ ਨਹੀਂ ਦਿੱਤਾ ਗਾ, ਦੁਨੀਆਂ ਦੇ ਭੋਗਾਂ ਵਾਸਤੇ ਨਹੀਂ ਦਿੱਤਾ, ਕਿਉਂਕਿ ਭੋਗ ਤਾਂ ਹਰ ਜੂਨੀ ਭੋਗਦੀ ਹੈ। ਕੁੱਤੇ, ਪੰਛੀ, ਹਰ ਜਾਨਵਰ, ਰੀਂਗਣ ਵਾਲੇ ਕੀੜੇ ਵੀ ਇਹ ਤਾਂ ਸਭ ਕੁਛ ਕਰਦੇ ਹੈ, ਉਹ ਵੀ ਸੁਣਦੇ ਹੈ, ਦੁੱਖ ਤਕਲੀਫ ਉਹ ਵੀ ਮਹਿਸੂਸ ਕਰਦੇ ਹੈ, ਗਰਮੀ ਸਰਦੀ ਉਹ ਵੀ ਮਹਿਸੂਸ ਕਰਦੇ ਹੈ। ਕਿ ਅਸੀਂ ਇਨਸਾਨ ਬਣ ਕੇ ਅਗਰ ਉਹ ਡੰਗਰਾਂ ਵਾਲੇ ਕੰਮ ਕਰਾਂਗੇ ਤਾਂ ਪਿਆਰੇ ਸੋਚ ਕੇ ਦੇਖ ਲਓ ਇਹ ਉਹਦੇ ਔਰ ਸਾਡੇ ਵਿੱਚ ਕੀ ਫਰਕ ਹੋਇਆ। ਫਰਕ ਇਤਨਾ ਹੀ ਹੈ ਕਿ ਉਹ ਵਿਚਾਰੇ ਭਗਤੀ ਕਰਕੇ ਉੱਨਤੀ ਨਹੀਂ ਕਰ ਸਕਦੇ, ਪਰਮਾਤਮਾ ਨਾਲ ਮਿਲਾਪ ਨਹੀਂ ਕਰ ਸਕਦੇ। ਕਿਸੇ ਵਕਤ ਉਹਨਾਂ ਨੂੰ ਵੀ ਪਰਮਾਤਮਾ ਨੇ ਮੌਕਾ ਦਿੱਤਾ ਸੀਗਾ, ਲੇਕਿਨ ਉਹਨਾਂ ਨੇ ਉਸ ਮੌਕੇ ਨੂੰ ਦੁਨੀਆਂ ਦੇ ਭੋਗਾਂ ਵਿੱਚ ਬਰਬਾਦ ਕਰ ਦਿੱਤਾ। ਸੋ ਇਸੇ ਤਰ੍ਹਾਂ ਅਗਰ ਅਸੀਂ ਇਹ ਇਨਸਾਨ ਦਾ ਜਾਮਾ ਜੋ ਪਰਮਾਤਮਾ ਨੇ ਸਾਨੂੰ ਤੋਹਫ਼ਾ ਦਿੱਤਾ ਹੈ, ਅਸੀਂ ਅਗਰ ਇਸ ਦੀ ਗਲਤ ਵਰਤੋਂ ਕਰਾਂਗੇ ਤਾਂ ਇਸ ਦੀ ਬੜੀ ਭਾਰੀ ਸਾਨੂੰ ਸਜ਼ਾ ਚੁਕਾਉਣੀ ਪੈਂਦੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹੈ, 184 ਜੋਨ ਸਵਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ 'ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਏਂਦਾ। 184 ਜੀਆ ਜੂਨ ਭੁਗਤਣ ਤੋਂ ਬਾਅਦ ਇਨਸਾਨ ਦਾ ਜਾਮਾ ਮਿਲਦਾ ਹੈ। ਆਪ ਕਹਿੰਦੇ ਇਹ ਸੀੜੀ ਦਾ ਆਖਰੀ ਡੰਡਾ ਹੈ, ਆਖਰੀ ਸਟੈਪ ਹੈ। ਅਗਰ ਅਸੀਂ ਕੋਸ਼ਿਸ਼ ਕਰਦੇ ਹਾਂ, ਸੰਭਲ ਕੇ ਸਟੈਪ ਚੁੱਕਦੇ ਹਾਂ ਤਾਂ ਕੋਠੇ ਦੀ ਛੱਤ ਚੁਬਾਰੇ 'ਤੇ ਚੜ੍ਹ ਜਾਂਦੇ ਹਾਂ, ਸੱਚਖੰਡ 'ਚ ਪਹੁੰਚ ਜਾਂਦੇ ਹਾਂ। ਅਗਰ ਸਾਡਾ ਪੈਰ ਫਿਸਲ ਜਾਂਦਾ ਹੈ ਤਾਂ ਨੀਚੇ ਜ਼ਮੀਨ 'ਤੇ ਗਿਰ ਜਾਂਦੇ ਹਾਂ। ਕਿਹੜੀ ਜ਼ਮੀਨ, ਅਸੀਂ 84 ਦੇ ਵਿੱਚ ਚਲੇ ਜਾਂਦੇ ਹਾਂ। ਫਿਰ ਪਤਾ ਨਹੀਂ ਪਰਮਾਤਮਾ ਇਹ ਮੌਕਾ ਦੇਵੇ ਨਾ ਦੇਵੇ ਨਾ ਦੇਵੇ। ਕਬੀਰ ਸਾਹਿਬ ਵੀ ਕਹਿੰਦੇ ਹੈ, ਮਾਨਸ ਜਨਮ ਦੁਰਲੱਭ ਹੈ ਹੋਤ ਨਾ ਵਾਰੰਵਾਰ, ਜਿਉਂ ਬਨ ਫਲ ਪੱਕੇ ਭੋਏ ਗਿਰੇ ਬੋਹਰ ਨਾ ਲਾਗੇ ਡਾਰ। ਜਿਹੜਾ ਇੱਕ ਵਾਰੀ ਫਲ ਪੱਕ ਜਾਂਦਾ ਹੈ ਡਾਲੀ ਨਾਲੋਂ ਨੀਚੇ ਆ ਜਾਂਦਾ ਹੈ, ਜੋ ਮਰਜ਼ੀ ਤੁਸੀਂ ਕੋਸ਼ਿਸ਼ ਕਰੋ ਉਹ ਫਿਰ ਡਾਲੀ ਦੇ ਨਾਲ ਵਾਪਸ ਨਹੀਂ ਲੱਗਦਾ ਗਾ।
ਇਸੇ ਤਰ੍ਹਾਂ ਜਦ ਇੱਕ ਵਾਰੀ ਇਹ ਇਨਸਾਨ ਦਾ ਜਨਮ ਹੱਥ ਵਿੱਚੋਂ ਨਿਕਲ ਜਾਂਦਾ ਹੈ, ਫਿਰ ਇਹ ਮੌਕਾ ਮਿਲਣਾ ਬੜਾ ਹੀ ਮੁਸ਼ਕਲ ਹੋ ਜਾਂਦਾ ਹੈ। ਸੋ ਸੰਤ ਮਹਾਤਮਾ ਪਿਆਰ ਨਾਲ ਕਹਿੰਦੇ ਹੈ, ਜੋ ਕੁਛ ਕਰਨਾ ਸੋ ਅਭੀ ਕਰਨਾ, ਅੱਗੇ ਦਾ ਨਾ ਭਰੋਸਾ ਧਰਨਾ। ਜੋ ਕੁਛ ਅਸੀਂ ਕਰਨਾ ਹੈ, ਪਰਮਾਤਮਾ ਦੀ ਭਗਤੀ ਹੈ, ਉਹ ਜਿੰਦੇ ਜੀ ਕਰਨੀ ਹੈ। ਜੋ ਲੋਕ ਮਰਨ ਤੋਂ ਬਾਅਦ ਇਹ ਸੋਚਦੇ ਹੈ ਕਿ ਅਸੀਂ ਫੇਰ ਕਰ ਲਾਂਗੇ, ਸੰਤ ਤਾਂ ਕਹਿੰਦੇ ਆ ਜਿਹੜਾ ਤੁਸੀਂ ਕੰਮ ਅੱਜ ਤਾਂ ਕੱਲ੍ਹ 'ਤੇ ਪਾਓਗੇ, ਕੀ ਪਤਾ ਉਹ ਕੱਲ੍ਹ ਕੈਸਾ ਆਏਗਾ। ਗੁਰੂ ਨਾਨਕ ਕਹਿੰਦੇ ਆ, ਮਤਾ ਕਰੇ ਪੱਛਮ ਕੇ ਤਾਈ ਪੂਰਵ ਹੀ ਲੈ ਜਾਤ। ਅਸੀਂ ਤਾਂ ਆਪਣੀਆਂ ਪਲੈਨਿੰਗਾਂ ਬਣਾਉਣ ਲੱਗੇ ਹਾਂ, ਪਤਾ ਨਹੀਂ ਪਰਮਾਤਮਾ ਨੂੰ ਕਿਹੜੀ ਪਲੈਨਿੰਗ ਬਣਾਈ ਹੋਈ ਹੈ, ਕਿਹੜੀ ਉਸ ਨੂੰ ਮਨਜ਼ੂਰ ਹੈ। ਸੋ ਇਸ ਵਾਸਤੇ ਸੰਤ ਮਹਾਤਮਾ ਸਾਨੂੰ ਪਿਆਰ ਦੇ ਨਾਲ ਕਹਿੰਦੇ ਹੈ ਕਿ ਜਦ ਵੀ ਅਸੀਂ ਮੌਕਾ ਮਿਲਦਾ ਹੈ, ਉਹ ਪਰਮਾਤਮਾ ਜਿਹੜਾ ਹੈ, ਜਦੋਂ ਅਸੀਂ ਉਸ ਨੂੰ ਪੁਕਾਰਦੇ ਹਾਂ, ਉਹ ਜ਼ਰੂਰ ਆਉਂਦਾ ਹੈ। ਉਹ ਰਹਿਮ ਦਾ ਸਮੁੰਦਰ ਹੈ। ਤੁਹਾਡੇ ਅੱਗੇ ਕਬੀਰ ਸਾਹਿਬ ਦਾ ਸ਼ਬਦ ਰੱਖਿਆ ਜਾਂਦਾ ਹੈ, ਗੌਰ ਨਾਲ ਸੁਣਨ ਵਾਲਾ ਹੈ। ਕਬੀਰ ਸਾਹਿਬ ਬਹੁਤ ਸਾਰੀਆਂ ਉਦਾਹਰਨਾਂ ਦੇ ਕੇ ਸਾਨੂੰ ਇਹ ਸ਼ਬਦ ਦੇ ਵਿੱਚ ਸਮਝਾਉਂਦੇ ਹੈ ਕਿ ਕਿਸ ਤਰ੍ਹਾਂ ਜਾਨਵਰ ਜੁੜੇ ਹੈ, ਉਹ ਵੀ ਆਪਣੀ ਕੁਲ ਦੀ ਰੀਤੀ ਨੂੰ ਤਹਿਦੇ ਨਹੀਂ ਗਏ, ਉਹ ਵੀ ਆਪਣੀ ਕੁਲ ਦੀ ਰੀਤੀ ਦੀ ਪਾਲਣਾ ਕਰਦੇ ਹੈ ਕਿ ਸਾਡੀ ਕੁਲ ਨੂੰ ਦਾਗ ਨਾ ਲੱਗ ਜਾਵੇ। ਤੁਸੀਂ ਸੋਚ ਕੇ ਦੇਖੋ ਕਿ ਬੜੇ ਸਿਰਾਂ ਨੂੰ ਬੜੇ ਦਰਦ ਹੁੰਦੇ ਹੈ। ਅਗਰ ਕੋਈ ਗਾਮ ਦਾ ਚੌਧਰੀ ਹੈ, ਸਰਦਾਰ ਹੈ, ਤੇ ਉਹਦੀ ਹੋਰ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਹੈ ਕਿ ਇਸ ਧਰਤੀ ਮੇ ਤੇਰੀ ਸਿਕਦਾਰੀ ਇਨਸਾਨ ਨੂੰ ਹਰ ਇੱਕ ਦਾ ਸਰਦਾਰ ਬਣਾ ਕੇ ਭੇਜਿਆ, ਸਭ ਜੂਨੀਆਂ ਤੋਂ ਉੱਚਾ ਕਰਕੇ ਭੇਜਿਆ ਹੈ। ਅਗਰ ਸਾਨੂੰ ਉਹਨੇ ਉੱਚਾ ਕਰਕੇ ਭੇਜਿਆ ਤਾਂ ਸਾਡੀਆਂ ਜ਼ਿੰਮੇਵਾਰੀਆਂ ਵੀ ਓਨੀਆਂ ਹੀ ਵੱਡੀਆਂ ਹਨ। ਕੀ ਹੈ ਕਿ ਪਰਮਾਤਮਾ ਦੀ ਭਗਤੀ ਕਰਕੇ ਪਰਮਾਤਮਾ ਦੇ ਨਾਲ ਮਿਲਾਪ ਕਰਨਾ ਹੈ। ਸੋ ਇਸ ਵਾਸਤੇ ਆਪ ਇਹਦੇ ਵਿੱਚ ਕਈ ਉਦਾਹਰਨਾਂ ਐਸੀਆਂ ਦਿੰਦੇ ਹੈ ਕਿ ਜਿਹੜੀਆਂ ਅਸੀਂ ਆਮ ਤੌਰ ਦੇ ਉੱਤੇ ਸੁਣਦੇ ਹੀ ਰਹਿੰਦੇ ਹਾਂ ਸਤਸੰਗਾਂ ਦੇ ਵਿੱਚ। ਸੋ ਸੰਤ ਮਹਾਤਮਾ ਸਿਰਫ ਸਾਨੂੰ ਇਹ ਯਾਦਦਾਸ਼ਤ ਦਵਾਉਂਦੇ ਹੈ, ਕਿਉਂਕਿ ਕੋਈ ਵੀ ਮਾਂ ਦੇ ਪੇਟ ਵਿੱਚੋਂ ਨਾ ਕੋਈ ਚੋਰ ਪੈਦਾ ਹੁੰਦਾ ਹੈ, ਨਾ ਕੋਈ ਅਪਰਾਧੀ ਪੈਦਾ ਹੁੰਦਾ ਹੈ, ਨਾ ਕੋਈ ਸ਼ਰਾਬ ਦੀ ਬੋਤਲ ਲੈ ਕੇ ਆਉਂਦਾ ਹੈ, ਨਾ ਕੋਈ ਫੀਮ ਨਸ਼ੇ ਵਗੈਰਾ ਦੀਆਂ ਕੋਈ ਡੱਬੀਆਂ ਲੈ ਕੇ ਆਉਂਦਾ ਹੈ। ਉਹ ਜੋ ਕੁਛ ਅਸੀਂ ਆਪਣੇ ਆਪ ਦੇ ਜਿਸਮ ਦੇ ਨਾਲ ਰੋਗ ਲਾ ਲੈਂਦੇ ਹੈ, ਕਿਸੇ ਨਸ਼ੇ ਦਾ ਲਾ ਲੈਂਦੇ ਹੈ, ਹੋਰ ਕਿਸੇ ਭੈੜੀ ਖੋਟੀ ਆਦਤ ਦਾ ਲਾਉਂਦੇ ਹੈ, ਇਹ ਸਿਰਫ ਸੋਭਤ ਦਾ ਹੀ ਅਸਰ ਹੈ, ਸੰਗਤ ਦਾ ਹੀ ਅਸਰ ਹੈ। ਜੈਸੀ ਜੈਸੀ ਅਸੀਂ ਸੰਗਤ ਕਰਦੇ ਹਾਂ, ਵੈਸਾ ਵੈਸਾ ਸਾਡੇ 'ਤੇ ਰੰਗ ਚੜ੍ਹਦਾ ਜਾਂਦਾ ਹੈ। ਅਗਰ ਅਸੀਂ ਚੋਰਾਂ ਦੀ ਸੰਗਤ ਕਰਦੇ ਹਾਂ, ਸਾਨੂੰ ਚੋਰੀ ਕਰਨ ਦੀ ਆਦਤ ਪੈ ਜਾਏਗੀ। ਜੂਏ ਬਾਜ਼ਾਂ ਦੀ ਸੰਗਤ ਕਰਦੇ ਹਾਂ, ਜੂਆ ਖੇਲਣ ਦੀ ਆਦਤ ਪਵੇਗੀ, ਸ਼ਰਾਬੀਆਂ ਪਾਸ ਬੈਠਾਂਗੇ, ਸ਼ਰਾਬ ਪੀਣ ਦੀ ਆਦਤ ਪਵੇਗੀ। ਇਸੇ ਤਰ੍ਹਾਂ ਮਹਾਤਮਾ ਸਾਨੂੰ ਪਿਆਰ ਦੇ ਨਾਲ ਦੱਸਦੇ ਆ, ਜੈਸੀ ਸੰਗਤ ਕਰਾਂਗੇ ਵੈਸੀ ਸਾਡੇ 'ਤੇ ਰੰਗਤ ਚੜ੍ਹਦੀ ਹੈ। ਲੁਕਮਾਨ ਪੈਗੰਬਰ ਬੜੇ ਅੱਛੇ ਸੀ, ਸਮਝਦਾਰ ਸਨ। ਇੱਕ ਦਿਨ ਉਹ ਆਪਣੇ ਲੜਕੇ ਨੂੰ ਪਿਆਰ ਦੇ ਨਾਲ ਸਮਝਾ ਰਹੇ ਸੀ ਕਿ ਬੇਟਾ ਬੁਰੀ ਸੰਗਤ ਤੋਂ ਬਚ। ਉਹ ਇੱਕ ਐਸੇ ਲੜਕੇ ਦੀ ਸੰਗਤ ਕਰ ਰਿਹਾ ਸੀ ਕਿ ਜਿਸ ਦੇ ਅੰਦਰ ਹਰ ਬੁਰਿਆਈ ਸੀ। ਉਸ ਲੜਕੇ ਵਾਸਤੇ ਜਦ ਉਸਨੇ ਵਰਜਿਆ ਤਾਂ ਲੜਕਾ ਕਹਿਣ ਲੱਗਿਆ, ਦੇਖੋ ਪਿਤਾ ਜੀ, ਮੈਂ ਬੜਾ ਸਿਆਣਾ ਹੈ, ਮੈਂ ਬੜਾ ਸਮਝਦਾਰ ਹੈ, ਮੈਂ ਉਹਦੇ ਨਾਲ ਬਾਤਾਂ ਤਾਂ ਜ਼ਰੂਰ ਕਰਦਾ ਹਾਂ, ਲੇਕਿਨ ਮੈਂ ਉਹਦਾ ਰੰਗ ਨਹੀਂ ਆਪਣੇ 'ਤੇ ਚੜ੍ਹਨ ਦਿੰਦਾ। ਹੁਣ ਪੈਗੰਬਰ ਸਾਹਿਬ ਬੜੇ ਸਿਆਣੇ ਸੀ, ਉਹਨਾਂ ਨੇ ਕਿਹਾ ਜੇ ਇਹਨੂੰ ਜ਼ਬਰਦਸਤੀ ਕਿਹਾ
ਉਹਦੇ ਵਿਦਰੋਹ ਕਰੇਗਾ, ਇਹ ਬੋਝਾ ਸਮਝੇਗਾ ਕਿ ਮੈਨੂੰ ਮੇਰਾ ਪਿਤਾ ਜਿਹੜਾ ਹੈ ਸ਼ਾਇਦ ਉਹਨਾਂ ਦੀ ਇਹ ਸੋਭਤ ਕਰਾਉਣ ਦੇ ਵਿੱਚ ਖੁਸ਼ ਨਹੀਂ ਗਾ। ਉਹਨਾਂ ਨੇ ਬੜੇ ਇੱਕ ਹਿਸਾਬ ਦੇ ਨਾਲ ਪੋਲਾ ਚੱਕਿਆ, ਕਹਿੰਦੇ ਲੈ ਬੇਟਾ ਇਸ ਨੂੰ ਹੱਥ ਵਿੱਚ ਪਕੜ ਲੈਣਾ, ਜ਼ਰਾ ਖਿਆਲ ਕਰਨਾ ਕਿ ਹੱਥ ਦੇ ਵਿੱਚ ਕਾਲਕ ਨਾ ਲੱਗ ਜਾਵੇ, ਹੱਥ ਤੇਰਾ ਕਾਲਾ ਨਾ ਹੋ ਜਾਵੇ। ਮਹਾਰਾਜ ਸਾਵਣ ਕਹਿੰਦੇ ਹੁੰਦੇ ਸੀ ਕਿ ਕਈ ਦਫ਼ਾ ਐਬੀ ਖੁਦ ਹੀ ਦੱਸ ਦਿੰਦਾ ਕਿ ਮੇਰੇ ਵਿੱਚ ਇਹ ਐਬ ਹੈ। ਉਹ ਕਹਿਣ ਲੱਗਾ ਪਿਤਾ ਜੀ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਜਦ ਮੈਂ ਕੋਲਾ ਹੱਥ ਵਿੱਚ ਫੜੂੰਗਾ ਤਾਂ ਮੇਰਾ ਹੱਥ ਕਾਲਾ ਨਾ ਹੋਵੇ? ਇਹ ਜ਼ਰੂਰ ਹੋਏਗਾ। ਤਾਂ ਉਹ ਕਹਿਣ ਲੱਗੇ ਬੇਟਾ ਇਹ ਕਿਸ ਤਰ੍ਹਾਂ ਤੂੰ ਕਹਿ ਸਕਦਾ ਹੈ ਕਿ ਬੁਰੀ ਸੰਗਤ ਕਰਕੇ ਤੇਰੇ 'ਤੇ ਬੁਰਾ ਰੰਗ ਨਹੀਂ ਚੜ੍ਹੇਗਾ? ਕਬੀਰ ਸਾਹਿਬ ਫਰੀਦ ਸਾਹਿਬ ਕਹਿੰਦੇ ਹੈ ਲੋੜੇ ਦਾਖ ਬਜਿਓਰੀਆਂ ਕਿੱਗਰ ਬੀਜੇ ਜੱਟ, ਹੰਡਾ ਉਨ ਕਤਾਏ ਦਾ ਪੈਂਦਾ ਲੋੜੇ ਪੱਟ। ਅਗਰ ਕੋਈ ਕਿੱਕਰਾਂ ਦੇ ਬੀਜ ਲਾਉਂਦਾ ਹੈ, ਅਗਰ ਉਹ ਕਾਬਲ ਕੰਧਾਰ ਦੀਆਂ ਬਜੌਰ ਦੇਸ਼ ਦੀਆਂ ਉਹ ਕਹੇ ਵੀ ਮੈਂ ਮੇਵੇ ਖਾ ਲੂੰਗਾ, ਕਿਸ ਤਰ੍ਹਾਂ ਖਾਏਗਾ? ਕਿੱਕਰ ਦਾ ਪੌਦਾ ਲਾ ਕੇ ਤਾਂ ਪਿਆਰੇ ਉਹ ਕੰਡੇ ਸਾਨੂੰ ਮਿਲਣਗੇ, ਹੋਰ ਸਾਨੂੰ ਕੀ ਮਿਲਣਾ ਹੈ? ਸੋ ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਕਹਿੰਦੇ ਕਿਹਦੀ ਸੰਗਤ ਕਰਨੀ ਹੈ, ਕਿਹਨਾਂ ਦੀ ਸੰਗਤ ਕਰਨੀ ਹੈ? ਮਾਲਕ ਦੇ ਪਿਆਰਿਆਂ ਦੀ ਕਰਨੀ ਹੈ। ਕਿਉਂ ਕਰਨੀ ਹੈ? ਕਿ ਸਾਡੇ ਉੱਤੇ ਵੀ ਉਹਨਾਂ ਦੀ ਭਗਤੀ ਦਾ, ਉਹਨਾਂ ਦੇ ਪਿਆਰ ਦਾ ਰੰਗ ਚੜ ਜਾਵੇ। ਗੁਰੂ ਨਾਨਕ ਸਾਹਿਬ ਕਹਿੰਦੇ ਸੱਚੀ ਬੈਸਕ ਤਿੰਨਾਂ ਸੰਗ, ਜਿਨ ਸੰਗ ਜਪੀਏ ਨਾਉ। ਕਿਹਨਾਂ ਦੀ ਸੰਗਤ ਸੱਚੀ ਹੈ, ਕਿਹੜੀ ਪਰਮਾਤਮਾ ਨੂੰ ਮਨਜ਼ੂਰ ਹੈ, ਕਿਹੜੀ ਸੰਗਤ ਨੂੰ ਉਹ ਆਪਦੇ ਲੇਖੇ ਵਿੱਚ ਲਾਉਂਦਾ ਹੈ, ਜਿਨ੍ਹਾਂ ਦੀ ਸੋਭਤ ਕਰਕੇ ਅਸੀਂ ਨਾਮ ਦੀ ਕਮਾਈ ਕਰੀਏ, ਸ਼ਬਦ ਦੀ ਕਮਾਈ ਕਰੀਏ। ਤਿੰਨ ਸੰਗ ਸੰਗ ਨਾ ਕੀਚੇ, ਨਾਨਕ ਜਿਨ੍ਹਾਂ ਆਪਣਾ ਸੌ। ਜਿਹੜੇ ਲੋਕ ਬੁਰੀ ਸੰਗਤ 'ਚ ਫਸੇ ਹੈ, ਜਿਹੜੇ ਹੰਕਾਰ ਦੇ ਵਿੱਚ ਗ੍ਰਸਤ ਹੈ, ਭੋਗੀ ਹਨ, ਕਹਿਣ ਲੱਗੇ ਉਹਨਾਂ ਦੀ ਤੁਸੀਂ ਸੰਗਤ ਤੋਂ ਦੂਰ ਰਹੋ। ਕਬੀਰ ਸਾਹਿਬ ਵੀ ਕਹਿੰਦੇ ਸਾਕਤ ਸੰਗ ਨ ਕੀਜੀਏ, ਦੂਰੋਂ ਜਾਈਏ ਭਾਗ, ਵਾਸਨ ਕਾਰੋ ਪਰਸੀਏ ਅਤੇ ਕੁਛ ਲਾਗੇ ਦਾਗ। ਆਹ ਪਿਆਰ ਨਾਲ ਕਹਿੰਦੇ ਹੈ ਕਿ ਸਾਕਤ ਦੀ ਸੰਗਤ, ਸਾਕਤ ਕਿਹਨਾਂ ਨੂੰ ਕਿਹਾ ਗਿਆ ਹੈ ਕਿ ਜਿਨ੍ਹਾਂ ਦਾ ਦਿਲ ਜਿਹੜਾ ਹੈ ਉਹ ਕਾਲੇ ਕੰਬਲ ਦੀ ਤਰ੍ਹਾਂ ਵਿਸ਼ੇ ਵਿਕਾਰਾਂ ਦੇ ਨਾਲ ਦਾਗੀ ਹੋ ਚੁੱਕਿਆ ਹੈ, ਜਿਹੜੇ ਕਿ ਪਰਮਾਤਮਾ ਦਾ ਨਾਮ ਜਪਣਾ ਤਾਂ ਕੀ ਸੀ, ਜਪਣ ਵਾਲਿਆਂ ਦਾ ਵੀ ਮਖੌਲ ਉਡਾਉਂਦੇ ਹੈ। ਕਹਿੰਦੇ ਉਹਨਾਂ ਦੀ ਸੰਗਤ ਨਾ ਕਰੋ, ਦੂਰੋਂ ਭੱਜ ਜਾਓ। ਵਾਸਨ ਕਾਰੋਂ ਪਰਸੀਐ ਤੋ ਕੁਛ ਲਾਗੇ ਦਾਗ, ਅਗਰ ਉਹਨਾਂ ਦੀ ਵਾਸ਼ਨਾ ਵੀ ਆ ਗਈ, ਮਹਿਕ ਵੀ ਉਹਨਾਂ ਦੀ ਆ ਗਈ, ਫਿਰ ਵੀ ਤੁਹਾਨੂੰ ਉਹ ਭਗਤੀ ਤੋਂ ਦੂਰ ਲੈ ਜਾਣਗੇ। ਇਸ ਵਾਸਤੇ ਆਪ ਕਹਿਣ ਲੱਗੇ ਦੂਰੋਂ ਜਾਈਏ ਭਾਗ। ਲਾ ਸਾਕਤ ਐਸਾ ਹੈ ਜੈਸੀ ਲਸਣ ਕੀ ਕਾਨ, ਉਹਨੇ ਬਹਿ ਕੇ ਖਾਈਏ ਪ੍ਰਗਟ ਹੋਏ ਨਿਧਾਨ। ਬੇਸ਼ੱਕ ਅਸੀਂ ਕਿਤਨਾ ਵੀ ਕਿਉਂ ਨਾ ਲਸਣ ਦੇ ਵਾਸ਼ਨਾ ਨੂੰ ਛੁਪਾ ਲਈਏ, ਉਹ ਆਏ ਬਿਨਾਂ ਨਹੀਂ ਰੁਕਦੀਗੀ। ਇਸੇ ਤਰ੍ਹਾਂ ਅਸੀਂ ਇਹ ਕਹੀਏ ਕਿ ਸਾਨੂੰ ਅਸੀਂ ਜੋ ਮਰਜ਼ੀ ਹੈ ਲੋਕੇ ਛਿਪਕੇ ਪਾਪ ਐਬ ਕਰ ਲਈਏ, ਕੌਣ ਸਾਨੂੰ ਦੇਖਦਾ ਹੈ? ਇਹ ਗਲਤ ਹੈ। ਮੈਂ ਇੱਕ ਦੱਸਦਾ ਹੁੰਦਾ ਹੈ ਕਿ ਜਦ ਭਗਤ ਨੂੰ, ਮਾਲਕ ਦੇ ਪਿਆਰੇ ਨੂੰ ਇਹ ਪਤਾ ਲੱਗਦਾ ਹੈ ਕਿ ਮੇਰੇ ਅੰਦਰ ਬੜੇ ਊਣਤਾਈ ਹੈ, ਬੜੇ ਪਾਪ ਹੈ, ਇਹ ਪਾਪਾਂ ਦਾ ਸਾਨੂੰ ਅਸਲ ਵਿੱਚ ਕਦ ਪਤਾ ਲੱਗਦਾ ਹੈ? ਜਦ ਆਪਣੇ ਫੈਲੇ ਹੋਏ ਖਿਆਲ ਨੂੰ ਸਿਮਰਨ ਦੇ ਜ਼ਰੀਏ ਅੱਖਾਂ ਦੇ ਪਿੱਛੇ ਇੱਥੇ ਲੈ ਆਉਂਦੇ ਹੈ, ਉਹ ਸ਼ਬਦ ਆਵਾਜ਼ ਦੇ ਨਾਲ ਜੁੜ ਜਾਂਦੇ ਹੈ, ਫਿਰ ਸਾਨੂੰ ਸਾਡੀਆਂ ਕਮਜ਼ੋਰੀਆਂ ਦਾ ਪਤਾ ਲੱਗਦਾ ਹੈ, ਫਿਰ ਸਾਨੂੰ ਸਤਿਗੁਰੂ ਦੀ ਮਿਹਰ ਦਾ ਪਤਾ ਲੱਗਦਾ ਹੈ, ਸਤਿਗੁਰੂ ਦਾ ਪਤਾ ਲੱਗਦਾ ਹੈ ਕਿ ਸਤਿਗੁਰੂ ਕਿਸ ਬਲਾ ਨੂੰ ਕਹਿੰਦੇ ਹੈ, ਸਤਿਗੁਰੂ ਕੀ ਤਾਕਤ ਹੈ, ਕੀ ਪਰਮਾਤਮਾ ਦੇ ਨਾਲ ਉਸ ਦਾ ਰਿਸ਼ਤਾ ਹੈ। ਇਸ ਵਾਸਤੇ ਉੱਥੋਂ ਬੇਨਤੀ ਕਰਦਾ ਹੈ ਕਿ ਹੇ ਪਰਮਾਤਮਾ ਤੂੰ ਮੇਰੀ ਬੇਨਤੀ ਸੁਣ, ਮੈਂ ਤੈਥੋਂ ਤਾਂ ਚੋਰੀ ਕਰਦਾ,
ਤੇਰੇ ਤਾਂ ਮੈਂ ਸਿੰਧ ਕਰਮ ਕਰਦਾ ਹੈ ਜੋ ਪਾਪ ਕਰਦਾ ਹੈ, ਦੁਨੀਆ ਤੋਂ ਮੈਂ ਚੋਰੀ ਕਰਦਾ ਹੈ, ਦੁਨੀਆ ਨੂੰ ਵੱਡੀ ਬਣਾਈ ਬੈਠਾ ਹੈ, ਤੈਨੂੰ ਮੈਂ ਛੋਟਾ ਸਮਝਦਾ ਹੈ, ਮੇਰੀ ਕਾਮ ਨੇ ਮਤ ਮਾਰ ਦਿੱਤੀ ਹੈ, ਮੇਰੇ ਮਨ ਨੇ ਮੈਨੂੰ ਪਾਗਲ ਕਰ ਦਿੱਤਾ ਹੈ, ਇਸ ਵਾਸਤੇ ਆਪ ਪਿਆਰ ਨਾ ਕਹਿੰਦੇ ਆ ਕਿ ਤੂੰ ਮੇਰਾ ਲੇਖਾ ਲੈਣ ਤੋਂ ਪਹਿਲੇ ਹੀ ਬਖਸ਼ ਦੇ, ਕਿਉਂਕਿ ਅਗਰ ਤੂੰ ਮੇਰਾ ਲੇਖਾ ਲਿਆ ਤਾਂ ਮੈਂ ਕਿਸ ਤਰ੍ਹਾਂ ਛੁੱਟ ਸਕਦਾ ਹੈ। ਜਿੰਨਾ ਮਹਾਤਮਾ ਦੀਆਂ ਅੱਖਾਂ ਖੁੱਲੀਆਂ ਹੈ ਉਹਨਾਂ ਦੀ ਬਾਣੀ ਪੜ੍ਹ ਕੇ ਵੇਖੋ, ਉਹਨਾਂ ਦਾ ਤਜਰਬਾ ਪੜ੍ਹ ਕੇ ਦੇਖੋ। ਗੁਰੂ ਨਾਨਕ ਕਹਿੰਦੇ ਲੇਖਾ ਕਰਤ ਨਾ ਛੂਟੀਏ ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰਾ ਬਖਸ਼ ਲੈ ਨਾਨਕ ਪਾਰ ਉਤਾਰ। ਉਹ ਕਹਿਣ ਲੱਗੇ ਲੇਖਾ ਕਰਕੇ ਅਸੀਂ ਛੁੱਟੀ ਨਹੀਂ ਸਕਦੇ ਗੇ। ਮਹਾਰਾਜ ਸਾਵਨ ਸਿੰਘ ਬੜੇ ਪਿਆਰ ਨਾਲ, ਬੜੇ ਲਹਿਜੇ ਨਾਲ, ਦੁੱਖ ਭਰੇ ਦਿਲ ਦੇ ਨਾਲ ਕਹਿੰਦੇ ਹੁੰਦੇ ਸੀ ਕਿ ਸਤਿਗੁਰੂ ਕਿਸੇ ਦਾ ਇਮਤਿਹਾਨ ਨਾ ਲਵੇ, ਇਸ ਵਾਸਤੇ ਕਿਉਂਕਿ ਅਸੀਂ ਜੀਵ ਕਿਸ ਤਰ੍ਹਾਂ ਪਾਸ ਹੋ ਸਕਦੇ ਹਾਂ, ਇਹ ਤਾਂ ਉਹਨਾਂ ਦੀ ਦਇਆ ਹੈ ਜਿਹੜੇ ਸਾਨੂੰ ਸ਼ਰਾਬੀਆਂ ਕਬਾਬੀਆਂ ਨੂੰ, ਭੁੱਲਿਆਂ ਭਟਕਿਆਂ ਨੂੰ, ਪੱਥਰ ਦਿਲਾਂ ਨੂੰ ਆ ਕੇ ਮੋਹ ਬਣਾਉਂਦੇ ਆ, ਪਿਆਰ ਸਾਡੇ ਉੱਤੇ ਉਹ ਵਰਸਾਉਂਦੇ ਹੈ। ਇਸ ਵਾਸਤੇ ਆ ਪਿਆਰ ਨਾਲ ਦੱਸਦੇ ਆ, ਬੜੀਆਂ ਸੋਹਣੀਆਂ ਉਦਾਹਰਨਾਂ ਦਿੰਦੇ ਹੈ ਕਿ ਕਿਸ ਤਰ੍ਹਾਂ ਅਸੀਂ ਸੰਤਾਂ ਤੋਂ ਫਾਇਦਾ ਉਠਾਉਣਾ ਹੈ, ਕਿਸ ਤਰ੍ਹਾਂ ਉਹਨਾਂ ਦੇ ਨਾਲ ਪਿਆਰ ਕਰਨਾ ਹੈ, ਉਸ ਪਿਆਰ ਦਾ ਸਾਨੂੰ ਕੀ ਫਾਇਦਾ ਹੋਏਗਾ। ਕਿਉਂਕਿ ਸੰਤਾਂ ਨੂੰ ਤਾਂ ਨਾ ਕਿਸੇ ਦੇ ਪਿਆਰ ਦੀ ਲੋੜ ਹੈ, ਨਾ ਕਿਸੇ ਦੇ ਧਿਆਨ ਦੀ ਲੋੜ ਹੈ, ਉਹ ਤਾਂ ਆਪ ਆਪਣੇ ਗੁਰੂ ਦੇ ਪਿਆਰ ਵਿੱਚ ਮਸਤ ਹੁੰਦੇ ਹੈ। ਕਿਉਂਕਿ ਪਹਿਲਾਂ ਜਿਹੜਾ ਗੁਰੂ ਹੈ ਉਹ ਸ਼ਿਸ਼ ਬਣਦਾ ਹੈ, ਉਹ ਸ਼ਿਸ਼ ਇਸ ਤਰ੍ਹਾਂ ਬਣਦਾ ਹੈ ਕਿ ਜੋ ਵੀ ਕੁਛ ਬਾਣੀਆਂ ਦੇ ਵਿੱਚ ਬਿਆਨ ਕੀਤਾ ਸੰਤਾਂ ਨੇ, ਇਹ ਸਾਰੇ ਕਰਤੱਵ ਉਹਦੀ ਜ਼ਿੰਦਗੀ ਦਾ ਇੱਕ ਹਿੱਸਾ ਹੁੰਦਾ ਹੈ। ਕਿਸ ਤਰ੍ਹਾਂ ਉਹ ਚਕੋਰ ਦੀ ਤਰ੍ਹਾਂ ਆਪਣਾ ਧਿਆਨ ਆਪਣੇ ਗੁਰੂ ਦੀ ਪ੍ਰਤੀ ਲਾਉਂਦਾ ਹੈ, ਕਿਸ ਤਰ੍ਹਾਂ ਉਹ ਸੁੱਤਾ ਜਾਗਦਾ ਗੁਰੂ ਗੁਰੂ ਕਰਦਾ ਹੈ। ਮੈਂ ਦੱਸਦਾ ਹੁੰਦਾ ਹੈ ਕਿ ਹਰ ਸਤਸੰਗੀ ਨੂੰ ਕੀ ਕਰਨਾ ਚਾਹੀਦਾ ਹੈ। ਅਸੀਂ ਖਾਣਾ ਖਾਂਦੇ ਹਾਂ, ਆਮ ਅਸੀਂ ਕੀ ਕਰਦੇ ਹਾਂ ਕਿ ਖਿਆਲ ਸਾਡਾ ਹੋਰ ਪਾਸੇ ਹੁੰਦਾ ਹੈ, ਤਾਂ ਖਾਣਾ ਖਾਂਦੇ ਹੈ ਉਦੋਂ ਉਸ ਪਰਮਾਤਮਾ ਦਾ ਦੋਨੇ ਪ੍ਰਵਟਿਆਂ ਦੇ ਧਿਆਨ ਅੱਖਾਂ ਦੇ ਵਿੱਚ ਧਿਆਨ ਕਰਕੇ ਤੁਸੀਂ ਆਪਣੇ ਗੁਰੂ ਨੂੰ ਭੋਗ ਲਵਾਓ, ਕਿਉਂਕਿ ਉਸ ਜਗ੍ਹਾ ਜਿਹਦੇ ਨਾਮ ਦਿੱਤਾ ਹੈ ਉਹ ਸ਼ਬਦ ਰੂਪ ਹੋ ਕੇ ਤੁਹਾਡੇ ਅੰਦਰ ਬੈਠਾ ਹੈ। ਅਗਰ ਕੋਈ ਬੁਰਕੀ ਨਗਾਉਂਦੇ ਹੋ ਤਦ ਵੀ ਤੁਸੀਂ ਉਹ ਇਹ ਸਮਝੋ ਕਿ ਅਸੀਂ ਗੁਰੂ ਨੂੰ ਭੋਗ ਲਵਾ ਰਹੇ ਹਾਂ, ਅਸੀਂ ਗੁਰੂ ਨੂੰ ਖਵਾ ਰਹੇ ਹਾਂ। ਪਾਣੀ ਪੀਂਦੇ ਹੋ ਤਾਂ ਵੀ ਕਹੋ ਅਸੀਂ ਗੁਰੂ ਨੂੰ ਹੀ ਪਿਉਂਦੇ ਹਾਂ। ਅਗਰ ਤੁਸੀਂ ਇਹ ਹੱਥ ਧੋਨੇ ਹੋ, ਕੁਰਲੀ ਕਰਦੇ ਹੋ ਤਾਂ ਵੀ ਕਹੋ ਕਿ ਅਸੀਂ ਗੁਰੂ ਨੂੰ ਹੀ ਆਪਦੇ ਨੂੰ ਕੁਰਲੀ ਕਰਾ ਰਹੇ ਹਾਂ। ਤੁਸੀਂ ਥੋੜ੍ਹੇ ਦਿਨ ਹਫ਼ਤਾ ਇੱਕ ਇਸ ਤਰ੍ਹਾਂ ਖਾਣਾ ਖਾ ਕੇ ਦੇਖੋ, ਤੁਹਾਡੀ ਕਾਇਆ ਕਲਪ ਹੋ ਜਾਏਗੀ। ਇਸੇ ਤਰ੍ਹਾਂ ਜਿਹੜੀਆਂ ਲੜਕੀਆਂ ਹਨ ਜਦ ਉਹ ਖਾਣਾ ਬਣਾਉਂਦੀਆਂ ਹਨ, ਅਗਰ ਉਹ ਨੇਕ ਪਾਕ ਆਪਣੇ ਖਿਆਲ ਰੱਖਣ, ਸਿਮਰਨ ਕਰਨ, ਦੁਨੀਆ ਦੇ ਖਿਆਲ ਨਾ ਉਠਾਉਣ, ਉਹਨਾਂ ਦੇ ਇੱਥੋਂ ਜੋ ਵੀ ਖਾਣਾ ਖਾਂਦਾ ਹੈ ਉਹਦੀ ਬੁੱਧੀ ਅੱਛੀ ਹੋ ਜਾਂਦੀ ਹੈ। ਸੋ ਇਸ ਵਾਸਤੇ ਆ ਪਿਆਰ ਦੇ ਨਾਲ ਕਹਿੰਦੇ ਆ, ਨਹਾਉਂਦੇ ਹੋ ਤਾਂ ਤੁਸੀਂ ਸਮਝੋ ਅਸੀਂ ਆਪਣੇ ਗੁਰੂ ਨੂੰ ਨਵਾ ਰਹੇ ਹਾਂ, ਦਾਤਣ ਕਰਦੇ ਹਾਂ ਤਾਂ ਅਸੀਂ ਗੁਰੂ ਨੂੰ ਕਰਾ ਰਹੇ ਹਾਂ। ਸੋ ਇਹ ਹੈ ਪਿਆਰ, ਇਹਦੇ ਵਿੱਚੋਂ ਪਿਆਰ ਟਪਕਦਾ ਹੈ। ਜਦੋਂ ਸਾਡੀ ਇਹ ਹਾਲਤ ਹੋ ਜਾਂਦੀ ਹੈ, ਉਹ ਪਰਮਾਤਮਾ ਗੁਰੂ ਰੂਪ ਜੋ ਹੈ ਉਹ ਸਾਡੇ ਅੰਦਰ ਹੀ ਬੈਠਾ ਹੈ। ਆਰਾਮ ਚ ਰੋਖੇ ਬੈਠ ਕੇ ਸਭ ਕਾ ਚਾਰਾ ਲੈ, ਜਾਂ ਕੋ ਜੈਸੀ ਚਾਕਰੀ ਤਾਂ ਕੋ ਤੈਸਾ ਦੇ। ਇੱਕ ਵਾਰੀ ਜਗਨਨਾਥ ਜਾਣ ਦਾ ਮੌਕਾ ਮਿਲਿਆ, ਉੱਥੇ ਕਈ ਮੱਠਾਂ ਦੇ ਅੰਦਰ ਗਏ, ਕਬੀਰ ਸਾਹਿਬ ਦੇ ਮੱਠ ਅੰਦਰ ਗਏ, ਉੱਥੇ ਪਾਂਜੀ ਵੰਡੀ ਜਾ ਰਹੀ ਸੀਗੀ। ਉਹ ਮਾਤਾ ਕਹਿਣ ਲੱਗੀ ਕਿ ਦੇਖੋ, ਕਬੀਰ ਸਾਹਿਬ ਨੇ ਪਖੰਡ ਦੀ ਭਗਤੀ, ਪਖੰਡ ਨੂੰ ਦੂਰ ਕਰਕੇ ਨਾਮ ਦੀ ਪਾਂਜੀ ਵੰਡੀ ਸੀਗੀ, ਸੋ ਉੱਥੋਂ ਵੀ ਉਹ ਭੋਗ ਲਿਆ। ਇਸੇ ਤਰ੍ਹਾਂ ਬਾਬਾ ਮਲੂਕ ਦਾਸ ਦਾ ਮੱਠ ਹੈ, ਉੱਥੇ ਟੁਕੜੇ ਇੱਕ
ਬੁੱਢਾ ਵੰਡ ਰਿਹਾ ਸੀਗਾ ਔਰ ਉਹ ਇੱਕ ਕਰਤੱਵ ਉਹਨਾਂ ਦਾ ਹਰ ਰੋਜ਼ ਦਾ ਹੀ ਹੈ। ਸੋ ਔਰ ਬੋਲ ਵੀ ਰਿਹਾ ਸੀ, ਅਜਗਰ ਕਰੇ ਨਾ ਚਾਕਰੀ, ਪੰਛੀ ਕਰੇ ਨਾ ਕਾਮ, ਦਾਸ ਮਲੂਕਾ ਕਹਿ ਗਏ ਤੇ ਸਭ ਕੇ ਦਾਤਾ ਰਾਮ। ਸੋ ਇਸੇ ਤਰ੍ਹਾਂ ਉੱਥੇ ਮੈਂ ਆਪਦੇ ਹਿੱਸੇ ਦਾ ਉੱਥੋਂ ਵੀ ਜੋ ਪ੍ਰਸ਼ਾਦ ਸੀ ਬੜੀ ਸ਼ਰਧਾ ਦੇ ਨਾਲ ਲਿਆ। ਸੋ ਇਸੇ ਤਰ੍ਹਾਂ ਉੱਥੇ ਕਰਮਾਬਾਈ ਦਾ ਮੱਠ ਹੈ ਜਿੱਥੇ ਕਿ ਖਿਚੜੀ ਦਾ ਭੋਗ ਲਵਾਇਆ ਜਾਂਦਾ ਹੈ। ਇਹ ਇੱਕ ਕ੍ਰਿਸ਼ਨ ਦੀ ਭਗਤੀ ਹੋਈ, ਭਗਤਣੀ ਹੋਈ ਹੈ, ਕਿਉਂਕਿ ਅਸੀਂ ਤਾਂ ਸਹਿਜ ਯੋਗ ਨੂੰ ਲੈਣਾ ਹੈ, ਪਿਆਰ ਨੂੰ ਲੈਣਾ ਹੈ। ਇਹ ਕੀ ਕਰਦੀ ਹੁੰਦੀ ਸੀਗੀ ਕਿ ਕ੍ਰਿਸ਼ਨ ਨੂੰ ਬਾਲ ਗੋਪਾਲ ਬੱਚਾ ਸਮਝ ਕੇ ਉਹਦੇ ਵਾਸਤੇ ਖਿਚੜੀ ਤਿਆਰ ਕਰਦੀ ਹੁੰਦੀ ਸੀਗੀ, ਕਿਉਂਕਿ ਬੱਚੇ ਖਿਚੜੀ ਖਾ ਕੇ ਬੜੇ ਖੁਸ਼ ਹੁੰਦੇ ਹੈ, ਤੋ ਖਿਚੜੀ ਤਿਆਰ ਕਰਦੀ ਹੁੰਦੀ ਸੀਗੀ। ਇੱਕ ਦਿਨ ਐਸਾ ਹੋਇਆ, ਕਿਉਂਕਿ ਉਹ ਖਿਚੜੀ ਮੂਰਤੀ ਅੱਗੇ ਰੱਖ ਦੇਣੀ, ਮੂਰਤੀ ਨੇ ਤਾਂ ਖਿਚੜੀ ਕੀ ਖਾਣੀ ਸੀਗੀ। ਸੋ ਉਹ ਆਪਣੇ ਖਿਆਲਾਂ ਵਿੱਚ ਸੱਚੇ ਦਿਲੋਂ ਉਸਨੇ ਬਣਾਉਣੀ ਔਰ ਖੁਸ਼ ਹੋਣਾ। ਇੱਕ ਦਿਨ ਉਹ ਆਪਣੀ ਬਰਾਦਰੀ ਦੇ ਅੰਦਰ ਗਈ ਸੀ, ਉੱਥੇ ਵਾਜੇ ਗਾਜੇ ਖੂਬ ਵੱਜਦੇ ਸੀਗੇ, ਕੋਈ ਸ਼ਾਦੀ ਦਾ ਪ੍ਰੋਗਰਾਮ ਸੀ। ਉਹ ਜਿਹੜਾ ਰੋਜ਼ ਦਾ ਨਿਤਨੇਮ ਸੀ ਉਸ ਨੂੰ ਭੁੱਲ ਗਈ। ਜਦ ਸੁੱਤੀ ਪਈ ਨੂੰ ਜਾਗ ਆਈ, ਉਹ ਬੜਾ ਰੋਣ ਲੱਗ ਪਈ, ਰੌਲਾ ਪਾਉਣ ਲੱਗ ਪਈ ਕਿ ਮੇਰਾ ਬੱਚਾ ਤਾਂ ਭੁੱਖਾ ਰਹਿ ਗਿਆ ਹੋਊਗਾ, ਮੈਂ ਤਾਂ ਬੜਾ ਅਪਰਾਧ ਕੀਤਾ ਹੈ। ਇਸੇ ਲਹਿਜੇ ਵਿੱਚ ਉਹ ਭੱਜੀ ਆਈ। ਕੀ ਦੇਖਦੀ ਹੈ? ਜਦ ਬੂਹਾ ਖੋਲਿਆ, ਇੱਕ ਬਾਲਕ ਰੂਪ ਦੇ ਅੰਦਰ ਉੱਥੇ ਖਿਚੜੀ ਬਣਾ ਰਿਹਾ ਹੈ। ਉਹ ਕਹਿਣ ਲੱਗੀ ਕਿ ਬੇਟਾ ਅੱਜ ਤੂੰ ਭੁੱਖਾ ਰਿਹਾ, ਮੈਥੋਂ ਤੇਰਾ ਜਿਹੜਾ ਨਿਤਨੇਮ ਸੀਗਾ ਰੋਜ਼ ਦੀ ਖਿਚੜੀ, ਮੈਂ ਉਹ ਬਣਾ ਨਾ ਸਕੀ। ਉਹ ਕਹਿਣ ਲੱਗਿਆ, ਕੋਈ ਨਹੀਂ ਮਾਤਾ, ਅੱਗੇ ਤੂੰ ਰੋਜ਼ ਬਣਾਉਂਦੀ ਸੈਂ, ਅੱਜ ਮੈਂ ਬਣਾ ਲਈ ਹੈ, ਆ ਤੂੰ ਬਗੈਰ ਹੱਥ ਮੂੰਹ ਧੋਤਿਆਂ ਮੇਰੇ ਨਾਲ ਬੈਠ ਕੇ ਖਾ। ਸੋ ਇਹ ਹੈ ਪਿਆਰ। ਇਸੇ ਤਰ੍ਹਾਂ ਅਗਰ ਸਾਡੇ ਅੰਦਰ ਪਿਆਰ ਹੈ, ਅਗਰ ਸਾਡਾ ਧਿਆਨ ਪੱਕ ਗਿਆ ਹੈ, ਸਾਡਾ ਦੋਨਾਂ ਪ੍ਰਪੱਟਿਆਂ ਦੇ ਦਰਮਿਆਨ ਖਿਆਲ ਜੁੜਿਆ ਹੋਇਆ ਹੈ, ਇੰਨਾ ਧਿਆਨ ਵਿੱਚ ਮਗਨ ਹੋ ਜਾਂਦਾ ਹੈ ਕਿ ਸੇਵਕ ਨੂੰ ਇਹ ਵੀ ਨਾ ਪਤਾ ਲੱਗੇ ਕਿ ਗੁਰੂ ਮੇਰੇ ਅੰਦਰ ਪ੍ਰਗਟ ਹੋ ਗਿਆ ਹੈ ਜਾਂ ਉਹ ਮੇਰੇ ਨਾਲ ਗੱਲ ਕਰਦਾ ਹੈ, ਉਹ ਆਪਦੇ ਧਿਆਨ ਵਿੱਚ ਮਗਨ ਹੈ। ਇਸ ਵਾਸਤੇ ਜਦ ਐਸਾ ਧਿਆਨ ਸਾਡਾ ਪੱਕ ਜਾਂਦਾ ਹੈ ਤਾਂ ਉਹ ਜ਼ਰੂਰ ਪੜਦਾ ਖੋਲਦਾ ਹੈ। ਇੱਥੇ ਕਹਿਣ ਦੀ ਜ਼ਰੂਰਤ ਨਹੀਂ ਗੀ, ਅਸੀਂ ਕਹਿੰਦੇ ਤਾਂ ਹੈ ਕਿ ਸਾਨੂੰ ਅਜੇ ਪਤਾ ਨਹੀਂ, ਗੁਰੂ 'ਤੇ ਇਤਬਾਰ ਨਹੀਂ। ਅਸੀਂ ਇਹ ਕਹਿੰਦੇ ਹਾਂ ਕਿ ਜੀ ਪੜਦਾ ਖੋਲੋ। ਮੈਂ ਹਮੇਸ਼ਾ ਕਈ ਪ੍ਰੇਮੀਆਂ ਨੂੰ ਮਹਾਰਾਜ ਸਾਵਣ ਦੇ ਅੱਗੇ ਬੇਨਤੀ ਕਰਦਿਆਂ ਨੂੰ ਦੇਖਿਆ ਕਿ ਜੀ ਪੜਦਾ ਖੋਲੋ। ਮਹਾਰਾਜ ਕਹਿੰਦੇ, ਕਿਉਂ ਬਾਈ, ਭਜਨ ਕਰਦਾ ਹੈ? ਕਿੰਨਾ ਭਜਨ ਕਰਦਾ ਹੈ? ਫਿਰ ਚੁੱਪ ਹੋਣਾ, ਕਿਉਂਕਿ ਜਿਹੜੇ ਭਜਨ ਕਰਦੇ ਉਹਨਾਂ ਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਕਿਉਂਕਿ ਉਹ ਅੰਦਰ ਬੈਠਾ ਹੈ। ਮੈਂ ਦੱਸਦਾ ਹੁੰਦਾ ਕਿ ਮੈਨੂੰ ਹੁਕਮ ਮੰਨਣ ਦੀ, ਆਗਿਆ ਪਾਲਣ ਦਾ ਕਿੱਥੋਂ ਹਿੰਮਤ ਮਿਲੀ ਜਾਂ ਕਿੱਥੋਂ ਮੈਨੂੰ ਇਹ ਗੁਣ ਮਿਲਿਆ, ਕਿਉਂਕਿ ਮੈਂ ਬਚਪਨੇ ਦੇ ਵਿੱਚ ਆਰਮੀ ਚਲਿਆ ਗਿਆ। ਆਰਮੀ ਦਾ ਇਹ ਕਾਨੂੰਨ ਹੈ ਕਿ ਪਹਿਲਾਂ ਤੁਸੀਂ ਹੁਕਮ ਨੂੰ ਪੂਰਾ ਕਰੋ, ਜੋ ਤੁਹਾਨੂੰ ਹੁਕਮ ਮਿਲ ਜਾਂਦਾ ਹੈ। ਅਗਰ ਖਾਣਾ ਬਣਾਉਣ ਦਾ ਹੁਕਮ ਮਿਲ ਜਾਂਦਾ ਹੈ, ਇਹ ਨਾ ਕਹੋ ਕਿ ਲੱਕੜਾਂ ਕਿੱਥੋਂ ਮਿਲਣਗੀਆਂ, ਆਟਾ ਕਹਾਂ ਸੇ ਮਿਲੇਗਾ, ਅਗਨੀ ਕਹਾਂ ਸੇ ਮਿਲੇਗੀ। ਨਹੀਂ, ਪਹਿਲੇ ਖਾਣਾ ਤਿਆਰ ਕਰਕੇ ਲਿਆਓ, ਬਾਅਦ ਮੈਂ ਰਿਪੋਰਟ ਕਰੋ। ਤੋ ਜਦ ਮੈਂ ਆਪਣੇ ਗੁਰੂ ਦੇਵ ਦੇ ਚਰਨਾਂ ਵਿੱਚ ਆਇਆ, ਮੈਂ ਕਿਹਾ ਵੀ ਦੇਖੋ, ਇੱਕ ਦੁਨਿਆਵੀ ਬੰਦਿਆਂ ਦਾ ਇਤਨਾ ਹੁਕਮ ਪਾਲਣ ਕੀਤਾ ਕਿ ਅਗਰ ਉਹ ਅਟੈਨਸ਼ਨ ਕਰਕੇ ਕਲਿਆਰ ਦੇਣ ਅਤੇ ਅਫਸਰ ਨੂੰ ਜਾ ਕੇ ਸਲੂਟ ਕਰਨ, ਰਿਪੋਰਟ ਦੇਣ ਕਿ ਇਤਨੇ ਬੰਦੇ ਹੈ, ਸਭ ਅੱਛਾ ਹੈ, ਤੋ ਜਵਾਨ ਮੱਖੀ ਵੀ ਆਪਣੇ ਤੋਂ ਉਡਾ ਨਹੀਂ ਸਕਦਾ ਗਾ।
ਅਗਰ ਉਸ ਵੇਲੇ ਸਰਪ ਵੀ ਚੜ੍ਹਿਆ ਹੋਵੇ ਉਸ ਨੂੰ ਵੀ ਉਹ ਪਰੇ ਨਹੀਂ ਕਰ ਸਕਦਾ ਗਾ। ਤੋ ਇੱਕ ਇਨਸਾਨ ਦੇ ਹੁਕਮ ਅਸੀਂ ਇਤਨਾ ਮੰਨਦੇ ਹਾਂ, ਤੋ ਗੁਰੂ ਦਾ ਹੁਕਮ ਉਸ ਦੇ ਮੁਕਾਬਲੇ ਤੇ ਕਿੰਨਾ ਹੋਣਾ ਚਾਹੀਦਾ ਹੈ। ਇਹੀ ਕਾਰਨ ਸੀ ਕਿ ਜੋ ਮੇਰੇ ਗੁਰੂ ਦੇਵ ਨੇ ਮੇਰੇ ਤੇ ਕਿਰਪਾ ਕੀਤੀ, ਆਗਿਆ ਦਿੱਤੀ ਕਿ ਕਿਸ ਤਰ੍ਹਾਂ ਅਭਿਆਸ ਕਰਨਾ ਹੈ, ਕਿਸ ਤਰ੍ਹਾਂ ਘੜੇ ਨੂੰ ਖਾਲੀ ਬਣਾਉਣਾ ਹੈ, ਤੋ ਇਹ ਉਹਨਾਂ ਦੀ ਦਇਆ ਸੀ ਕਿ ਮੈਂ ਉਹਨਾਂ ਦੀ ਆਗਿਆ ਦਾ ਪਾਲਣ ਕਰ ਸਕਿਆ। ਸੋ ਨਾ ਮੈਨੂੰ ਇਹ ਕਹਿਣਾ ਪਿਆ ਕਿ ਤੂੰ ਮੇਰਾ ਪੜਦਾ ਖੋਲ, ਨਾ ਮੈਨੂੰ ਪਤਾ ਹੀ ਹੈ ਇਹ ਉਹਦਾ ਕੰਮ ਹੈ। ਸੋ ਇਸ ਵਾਸਤੇ ਆ ਪਿਆਰ ਦੇ ਨਾਲ ਕਹਿੰਦੇ ਆ ਕਿ ਸਾਡੇ ਅੰਦਰ ਇਸ ਤਰ੍ਹਾਂ ਦਾ ਪਿਆਰ ਹੋਵੇ ਕਿ ਗੁਰੂ ਸਾਡੇ ਅੰਦਰ ਪ੍ਰਗਟ ਹੋਵੇ, ਸਾਨੂੰ ਨਾ ਪਤਾ ਲੱਗੇ ਕਿ ਉਹ ਪ੍ਰਗਟ ਹੋ ਗਿਆ ਹੈ, ਅਸੀਂ ਤਾਂ ਆਪਣੇ ਵਿੱਚ ਇਕਾਗਰ ਹੈ। ਮੈਂ ਸਦਾ ਹੀ ਕਹਿੰਦਾ ਹੁੰਦਾ ਕਿ ਜਦੋਂ ਸਾਨੂੰ ਐਸੇ ਸੰਤ ਸਤਿਗੁਰੂ ਆ ਕੇ ਮਿਲ ਜਾਣ, ਤਾਂ ਸਾਨੂੰ ਸੱਚੇ ਦਿਲੋਂ ਉਹਨਾਂ ਦੇ ਨਾਲ ਪਿਆਰ ਕਰਨਾ ਚਾਹੀਦਾ ਹੈ। ਦੁਨੀਆਂ ਦੇ ਮੋਹ ਦੀ ਕਮੀ ਕਰ ਦਿਓ, ਦੁਨੀਆਂ ਦੇ ਪਿਆਰ ਦੀ ਕਮੀ ਕਰ ਦਿਓ, ਤੁਸੀਂ ਆਪਣੀ ਆਤਮਾ ਨੂੰ ਅੰਦਰ ਇਕਾਗਰ ਕਰੋ। ਸਤਿਗੁਰੂ ਅੰਦਰੋਂ ਹੀ ਸੁਰਤ ਨੂੰ ਸ਼ਬਦ ਦੇ ਨਾਲ ਜੋੜਦਾ ਹੈ। ਸੋ ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਹੈ ਕਿ ਬਗੈਰ ਕਿਸੇ ਝਿਜਕ ਤੋਂ ਅੰਦਰ ਜਾਓ, ਦੁਨੀਆਂ ਦਾ ਮੋਹ ਛੱਡ ਦਿਓ, ਦੁਨੀਆਂ ਦਾ ਪਿਆਰ ਛੱਡ ਦਿਓ। ਜਿਸ ਚੀਜ਼ ਦੀ ਸਾਡੀ ਆਤਮਾ ਨੂੰ ਭੁੱਖ ਹੈ, ਪਿਆਸ ਹੈ, ਉਹ ਅੰਦਰੇ ਹੀ ਮਿਲ ਜਾਂਦਾ ਹੈ। ਸੋ ਕਬੀਰ ਸਾਹਿਬ ਦਾ ਸ਼ਬਦ ਸੁਣੋ, ਬੜੇ ਪਿਆਰ ਨਾਲ ਸਾਨੂੰ ਕਈ ਉਦਾਹਰਨਾਂ ਦੇ ਕੇ ਸਮਝਾਉਂਦੇ ਹੈ ਜੀ। ਬਿਰਹਿ ਔਰ ਪ੍ਰੇਮ ਸ਼ਬਦ ਦੂਸਰਾ, ਕਬੀਰ ਸਾਹਿਬ ਕੀ ਸ਼ਬਦਾਵਲੀ, ਭਾਗ ਤੀਸਰਾ, ਪੰਨਾ 13। ਜੋ ਕੋਈ ਜੇ ਬਿਦ ਪ੍ਰੀਤ ਲਗਾਵੇ, ਜੋ ਕੋਈ ਜੇ ਬਿਦ ਪ੍ਰੀਤ ਲਗਾਵੇ, ਗੁਰੂ ਕਾ ਨਾਮ ਧਿਆਨ ਨਾ ਛੂਟੇ, ਪ੍ਰਗਟ ਨਾ ਗੋਹਰਾਵੇ। ਕਬੀਰ ਸਾਹਿਬ ਕਹਿੰਦੇ ਆ ਜਿਹੜਾ ਕੋਈ ਇਸ ਤਰ੍ਹਾਂ ਦੀ ਪ੍ਰੀਤ ਕਰਦਾ ਹੈ, ਜਵਾਨ ਤੇ ਸਿਮਰਨ ਹੈ, ਅੱਖਾਂ ਵਿੱਚੋਂ ਮਨਮੋਹਣੀ ਮੂਰਤ 24 ਘੰਟੇ ਸਮਾਈ ਹੋਈ ਹੈ। ਗੁਰੂ ਨਾਨਕ ਕਹਿੰਦੇ ਆ, ਗੁਰ ਕੀ ਮੂਰਤ ਮਨ ਮੇ ਧਿਆਨ, ਗੁਰ ਕਾ ਸ਼ਬਦ ਮੰਤਰ ਮਨਮਾਨ। ਆਪ ਕਹਿੰਦੇ ਹੈ ਜੋ ਗੁਰੂ ਦਾ ਮੂਰਤ ਤੋਂ ਭਾਵ ਸਰੂਪ ਦਾ ਹੈ, ਤੋਂ ਕਹਿਣ ਲੱਗੇ ਜੋ ਉਹ ਤੁਹਾਨੂੰ ਸਿਮਰਨ ਦਿੰਦੇ ਹੈ, ਮੰਤਰ ਦਿੰਦੇ ਹੈ, ਉਸ ਦਾ ਜਾਪ, ਗੁਰ ਕੀ ਮੂਰਤ ਮਨ ਮੇ ਧਿਆਨ, ਗੁਰ ਕਾ ਸ਼ਬਦ ਮੰਤਰ ਮਨਮਾਨ। ਆਪ ਪਿਆਰ ਦੇ ਨਾਲ ਕਹਿੰਦੇ ਹੈ ਕਿ ਜਦ ਸਾਡੀ ਜ਼ਬਾਨ ਦੇ ਉੱਤੇ ਉਹ ਸਿਮਰਨ ਸ਼ੁਰੂ ਸ਼ੁਰੂ ਦੇ ਵਿੱਚ ਆਦਤ ਪਾਉਣੀ ਪੈਂਦੀ ਹੈ, ਕਿਉਂਕਿ ਸਾਨੂੰ ਭੋਲੜ ਜੀਵਾਂ ਨੂੰ ਕਲਪਣਾ ਕਰਨ ਦੀ ਆਦਤ ਹੈ, ਲੇਕਿਨ ਸਿਮਰਨ ਕਰਨ ਦੀ ਇਹ ਜਗ੍ਹਾ 'ਤੇ ਆਦਤ ਨਹੀਂ ਹੁੰਦੀ ਗੀ। ਇਸ ਵਾਸਤੇ ਸੰਤ ਸਾਨੂੰ ਪਿਆਰ ਨਾਲ ਕਹਿੰਦੇ ਆ ਕਿ ਪਾਣੀ ਦੀ ਮਾਰੀ ਖੇਤੀ ਪਾਣੀ ਨਾਲ ਹੀ ਹਰੀ ਹੋ ਸਕਦੀ ਹੈ, ਸਿਮਰਨ ਕਰਨ ਦੀ ਸਾਨੂੰ ਆਦਤ ਕੁਦਰਤੋਂ ਹੀ ਪਈ ਹੈ। ਅਸੀਂ ਦਿਨ ਰਾਤ ਦੁਨੀਆਂ ਦਾ ਸਿਮਰਨ ਕਰਨ ਲੱਗੇ ਪਏ ਹਾਂ, ਫਿਰ ਆਪਾਂ ਜਿਸ ਦਾ ਵੀ ਸਿਮਰਨ ਕਰਦੇ ਹਾਂ, ਸਾਨੂੰ ਪਤਾ ਹੈ ਕਿ ਕਲਰਕ ਆਪਣੇ ਕੰਮ ਦਾ ਸਿਮਰਨ ਕਰਦੇ ਹੈ, ਕੱਲ੍ਹ ਨੂੰ ਕਿਹੜੀ ਮਿਸਲ ਤਿਆਰ ਕਰਨੀ ਹੈ, ਕਿਹੜੇ ਕਾਗਜ਼ 'ਚ ਕਮੀ ਹੈ,
ਬੀਬੀਆਂ ਆਪਣੇ ਚੁੱਲ੍ਹੇ ਚੌਂਕੇ ਦਾ ਸਿਮਰਨ ਕਰਦੀਆਂ ਹਨ, ਕਿਹੜਾ ਸਮਾਨ ਚੁੱਲ੍ਹੇ ਰਸੋਈ ਘਰ ਵਿੱਚ ਹੈ, ਕਿਹੜਾ ਨਹੀਂ ਹੈ। ਜੀਵੀਦਾਰ ਆਪਣੇ ਕੰਮ ਦਾ ਸਿਮਰਨ ਕਰਦਾ ਹੈ, ਕੀ ਫਸਲ ਬੀਜਣੀ ਹੈ, ਕਿੱਥੇ ਕੱਲ੍ਹ ਨੂੰ ਮੈਂ ਜਾ ਕੇ ਖਾਦ ਵਗੈਰਾ ਡਾਲਣੀ ਹੈ। ਇਸੇ ਤਰ੍ਹਾਂ ਜੱਜ ਆਪਣੇ ਕੰਮ ਦਾ ਸਿਮਰਨ ਕਰਦਾ ਹੈ ਕਿ ਮੈਂ ਕਿਹੜਾ ਮੁਕੱਦਮਾ ਕੱਲ੍ਹ ਲਾਉਣਾ ਹੈ, ਕੀ ਫੈਸਲਾ ਕਰਨਾ ਹੈ। ਸੋ ਸਿਮਰਨ ਕਰਨ ਦੀ ਤਾਂ ਸਾਨੂੰ ਆਦਤ ਪਹਿਲਾਂ ਤੋਂ ਪਈ ਹੁੰਦੀ ਹੈ, ਜਿਸ ਨੂੰ ਆਪਾਂ ਯਾਦ ਕਰਦੇ ਹਾਂ, ਜਿਸ ਨੂੰ ਆਪਾਂ ਸਿਮਰਨ ਕਰਦੇ ਹਾਂ। ਆਪ ਕਹਿੰਦੇ ਉਹਦੀ ਸ਼ਕਲ ਬਣਾਉਣ ਦੀ ਜ਼ਰੂਰਤ ਨਹੀਂ, ਆਪਣੇ ਆਪ ਹੀ ਅੱਖਾਂ ਅੱਗੇ ਆ ਜਾਂਦੀ ਹੈ। ਬੱਚੇ ਯਾਦ ਕਰਦੇ ਹੈ, ਉਸੇ ਤਰ੍ਹਾਂ ਦੌੜੇ ਫਿਰਦੇ ਨਜ਼ਰ ਵਿੱਚ ਆਉਂਦੇ ਹੈ। ਜਿਸ ਨੂੰ ਮਿੱਤਰ ਨੂੰ ਯਾਦ ਕਰਾਂਗੇ, ਉਹਦੀ ਸ਼ਕਲ ਬਣਾਉਣ ਦੀ ਜ਼ਰੂਰਤ ਨਹੀਂ ਗੀ, ਉਹ ਆਪਣੇ ਆਪ ਹੀ ਅੱਖਾਂ ਅੱਗੇ ਆ ਜਾਂਦੀ ਹੈ। ਇਸ ਵਾਸਤੇ ਆਪ ਪਿਆਰ ਨਾਲ ਕਹਿੰਦੇ ਹੈ ਕਿ ਜਦੋਂ ਸਾਡਾ ਉਹ ਧਿਆਨ ਤਸ਼ੱਬਰ ਪੱਕ ਜਾਂਦਾ ਹੈ, ਸਿਮਰਨ ਜਿਹੜਾ ਹੈ ਜਵਾਨ ਰੁਕ ਜਾਂਦੀ ਹੈ ਔਰ ਮਨ ਦੀ ਜਵਾਨ ਨਾਲ ਹੋਣਾ ਸ਼ੁਰੂ ਹੋ ਜਾਂਦਾ ਹੈ। ਜਾਪ ਮਰੇ, ਕਬੀਰ ਸਾਹਿਬ ਕਹਿੰਦੇ ਆ, ਪਹਿਲਾਂ ਜਿਹੜਾ ਜਦੋਂ ਸਾਡੀ ਮਨ ਦੀ ਜਵਾਨ ਨਾਲ ਸਿਮਰਨ ਕਰਦੇ ਹਾਂ, ਜਾਪ ਮਰੇ, ਉਹ ਵੀ ਕੋਰਸ ਪੂਰਾ ਹੋ ਜਾਂਦਾ। ਅਜੱਪਾ ਮਰੇ, ਜਿਹੜਾ ਅਸੀਂ ਮਨ ਦੀ ਜਵਾਨ ਨਾਲ ਸਿਮਰਨ ਕਰਦੇ ਹਾਂ, ਉਹ ਵੀ ਕੋਰਸ ਪੂਰਾ ਹੋ ਜਾਂਦਾ ਹੈ। ਅਨਹਦ ਵੀ ਮਰ ਜਾਏ, ਜਦੋਂ ਅਸੀਂ ਅਨਹਦ ਸ਼ਬਦ ਨੂੰ ਪਕੜ ਕੇ ਅੱਗੇ ਜਾਂਦੇ ਹਾਂ, ਦੂਸਰੀ ਤੀਸਰੀ ਮੰਜ਼ਿਲ 'ਤੇ ਜਾਂਦੇ ਹਾਂ, ਇਹ ਵੀ ਕੋਰਸ ਪੂਰਾ ਹੋ ਜਾਂਦਾ ਹੈ। ਕਿਉਂਕਿ ਅੱਗੇ ਮਹਾ ਅੰਧੇਰਾ ਹੈ, ਗੁਰੂ ਆਪਣੇ ਪ੍ਰਕਾਸ਼ ਦੇ ਨਾਲ ਆਤਮਾ ਨੂੰ ਲਿਜਾਂਦਾ ਹੈ। ਸੁਰਤ ਸਮਾਨੀ ਸ਼ਬਦ ਮੈਂ ਤਾਂ ਕੋ ਕਾਲ ਨਾ ਖਾਏ, ਜਦੋਂ ਅਸੀਂ ਸਤਿਗੁਰੂ ਨੂੰ ਪ੍ਰਗਟ ਕਰਦੇ ਹਾਂ। ਤੁਸੀਂ ਤੁਲਸੀ ਸਾਹਿਬ ਦਾ ਅਨੁਰਾਗ ਸਾਗਰ ਦਾ ਮੈਂ ਕਈ ਦਫ਼ਾ ਸਤਸੰਗ ਕੀਤਾ ਹੈ ਕਿ ਕਿਸ ਤਰ੍ਹਾਂ ਸਤਿਗੁਰੂ ਆਪਣੀ ਆਤਮਾ ਵਿੱਚ ਸੇਵਕ ਦੀ ਆਤਮਾ ਨੂੰ ਰਲਾ ਕੇ ਅੱਗੇ ਲਿਜਾਂਦਾ ਹੈ। ਸੋ ਉਸੇ ਦਾ ਹੀ ਗੁਰੂ ਨਾਨਕ ਨੇ ਕਿਹਾ, ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰਬਿਨ ਘੂਰ ਅੰਧਾਰ। ਉਸ ਮਹਾਂਸੁਣ ਦੇ ਦੇਸ਼ ਵਿੱਚ ਭਾਵੇਂ ਹਜ਼ਾਰਾਂ ਸੂਰਜ, ਕਰੋੜਾਂ ਲੱਖਾਂ ਚੜ੍ਹ ਜਾਣ, ਅਰਬਾਂ ਸੂਰਜ ਚੜ੍ਹ ਜਾਣ, ਚੰਦਰਮਾ ਚੜ੍ਹ ਜਾਣ, ਫਿਰ ਵੀ ਉੱਥੇ ਅੰਧੇਰਾ ਹੈ। ਹਾਲਾਂਕਿ ਪਾਰਬ੍ਰਹਮ ਦੇ ਵਿੱਚ ਪਹੁੰਚੀ ਹੋਈ ਆਤਮਾ ਦਾ ਖੁਦ 12 ਸੂਰੀ ਦੇ ਬਰਾਬਰ ਪ੍ਰਕਾਸ਼ ਹੋ ਜਾਂਦਾ ਹੈ, ਉੱਥੇ ਕੋਈ ਕੰਮ ਨਹੀਂ ਕਰਦਾ ਗਾ। ਇਸ ਵਾਸਤੇ ਆਪ ਕਹਿੰਦੇ ਅਨਹਦ ਸ਼ਬਦ ਨੂੰ ਵੀ ਸਾਡੀ ਆਤਮਾ ਕੋਰਸ ਪੂਰਾ ਕਰ ਲੈਂਦੀ ਹੈ, ਇਹਦੇ ਉੱਪਰ ਚਲੀ ਜਾਂਦੀ ਹੈ, ਤੋ ਗੁਰੂ ਦੇ ਆਤਮਾ ਨੂੰ ਰਲਾ ਕੇ ਆਪਣੇ ਉਤਾਮ ਲੈ ਜਾਂਦਾ ਹੈ। ਤਾਂ ਕੋ ਕਾਲ ਨਾ ਖਾਏ, ਸੋ ਪਵਰ ਗੁਫਾ ਤੱਕ ਕਾਲ ਦੀ ਹੱਦ ਹੈ। ਸੋ ਆਪ ਪਿਆਰ ਨਾਲ ਕਹਿੰਦੇ ਹੈ ਕਿ ਅਸੀਂ ਉਦੋਂ ਹੀ ਕਾਲ ਦੀ ਹੱਦ ਤੋਂ ਪਾਰ ਜਾ ਸਕਦੇ ਹਾਂ ਜਦ ਅਸੀਂ ਪਵਰ ਗੁਫਾ ਲੰਘ ਜਾਂਦੇ ਹਾਂ। ਸੋ ਕਾਲ ਤੋਂ ਬਚ ਕੇ ਜਾਣਾ ਸਾਡੀ ਆਪਣੀ ਤਾਕਤ ਨਹੀਂ। ਮਤਾ ਦਿਲ ਦੇ ਵਿੱਚ ਖਿਆਲ ਹੋਵੇ ਕਿ ਅਸੀਂ ਇਹ ਮਸਲਾ ਜਿਹੜਾ ਹੈ ਕਰਮ ਧਰਮ ਦੇ ਨਾਲ ਅਸੀਂ ਇਸ ਨੂੰ ਹੱਲ ਕਰ ਲਾਂਗੇ ਜਾਂ ਪੂਜਾ ਪਾਠ ਦੇ ਨਾਲ ਹੱਲ ਕਰ ਲਾਂਗੇ। ਸੋ ਸੰਤ ਮਹਾਤਮਾ ਕਹਿੰਦੇ ਹੈ ਕਿ ਇਹ ਤਾਂ ਵੀ ਉਹਨਾਂ ਦੀ ਦਇਆ ਹੀ ਹੈ ਸੰਤ ਸਤਿਗੁਰਾਂ ਦੀ ਕਿ ਜਿਹੜੇ ਸਾਡੇ 'ਤੇ ਆ ਕੇ ਰਹਿਮ ਕਰਦੇ ਹੈ। ਤੋ ਕਬੀਰ ਸਾਹਿਬ ਕਹਿੰਦੇ ਹੈ ਜਦੋਂ ਸਾਡਾ ਜਿਹੜਾ ਜਾਪ ਹੈ ਕੋਰਸ ਪੂਰਾ ਹੋ ਜਾਂਦਾ ਹੈ, ਅੱਖਾਂ ਜਿਹੜੀਆਂ ਹਨ ਇਹ ਆਪਣੇ ਆਪ ਹੀ ਫਰਕ ਨੂੰ ਹਟ ਜਾਂਦੀਆਂ ਹਨ, ਜਵਾਨ ਹੈ ਜਿਹੜੀ ਇਹ ਹਿਲਣੋਂ ਹਟ ਜਾਂਦੀ ਹੈ। ਕਿਉਂਕਿ ਮਨ ਦੀ ਜਵਾਨ ਜਿਹੜੀ ਹੈ ਉਹ ਵੀ ਸਮਾਪਤ ਹੋ ਜਾਂਦੀ ਹੈ, ਆਤਮਾ ਦੀ ਜਵਾਨ ਦੇ ਨਾਲ ਅਸੀਂ ਸਿਮਰਨ ਸਾਡਾ ਸ਼ੁਰੂ ਹੋ ਜਾਂਦਾ ਹੈ। ਇਸ ਤਰ੍ਹਾਂ ਕਲਪਣਾ ਉੱਠਦੀ ਹੈ ਜਿਸ ਤਰ੍ਹਾਂ ਕਿ ਹੁਣ ਆਪਾਂ ਬਗੈਰ ਕਿਸੇ ਸੋਚਿਆ ਹੋਇਆ ਬੈਠੇ ਸਤਸੰਗ ਦੇ ਅੰਦਰ ਹੈ, ਕੋਈ ਕੁਛ ਕਲਪਣਾ ਕਰੀ ਜਾਂਦਾ, ਮਨ
ਕਦੇ ਕਿਸੇ ਪਾਸੇ ਕਰੀ ਜਾਂਦਾ ਹੈ। ਕਿਸੇ ਪਾਗ ਵਾਲੇ ਦਾ ਹੀ ਹੁਣ ਟਿਕਿਆ ਹੋਇਆ ਹੁੰਦਾ ਹੈ। ਇਸ ਵਾਸਤੇ ਹਾਲਾਂਕਿ ਅਸੀਂ ਘਰ ਬਾਰ ਛੱਡੇ ਹੈ, ਸਾਰੇ ਕਾਰੋਬਾਰ ਛੱਡ ਕੇ ਸਤਸੰਗ ਵਿੱਚ ਆਏ ਹੈ, ਲੇਕਿਨ ਇਹ ਜਿਹੜੀ ਕਲਪਣਾ ਹੈ ਫਿਰ ਵੀ ਇਹ ਸਾਡਾ ਪਿੱਛਾ ਨਹੀਂ ਛੱਡਦੀਗੀ। ਤੋ ਸੰਤ ਸਾਨੂੰ ਪਿਆਰ ਨਾਲ ਕਹਿੰਦੇ ਆ ਕਿ ਸਿਮਰਨ ਕਰਨ ਦੀ ਆਦਤ ਤੁਹਾਨੂੰ ਸ਼ੁਰੂ ਤੋਂ ਹੀ ਪਈ ਹੈ। ਇਸ ਵਾਸਤੇ ਸੰਤ ਸਾਨੂੰ ਆਪਣਾ ਸਿਮਰਨ ਦਿੰਦੇ ਹੈ। ਉਹ ਸਿਮਰਨ ਕੋਈ ਕਿਤਾਬਾਂ ਜੋ ਪੜ੍ਹ ਕੇ ਨਹੀਂ ਦਿੰਦੇ ਗੇ, ਉਹਨਾਂ ਦੇ ਪਿੱਛੇ ਉਹਨਾਂ ਦੀ ਸ਼ਕਤੀ ਕੰਮ ਕਰਦੀ ਹੈ, ਤਪ ਤਿਆਗ ਹੁੰਦਾ ਹੈ। ਸੋ ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਹੈ ਕਿ ਜਦੋਂ ਅਸੀਂ ਉਹਨਾਂ ਦਾ ਦਿੱਤਾ ਸਿਮਰਨ ਕਰਦੇ ਹਾਂ, ਉਹਨਾਂ ਦੇ ਬਿਤਾਏ ਹੋਏ ਸ਼ਬਦ ਦੇ ਨਾਲ ਜੁੜਦੇ ਹਾਂ, ਫਿਰ ਸਾਨੂੰ ਸਾਡੀ ਜੀਵ ਹੈ ਜਿਹੜੀ ਉਹ ਵੀ ਫਰਕਣੋਂ ਹਟ ਜਾਂਦੀ ਹੈ, ਔਰ ਜਿਹੜੇ ਹੋਠ ਹੈ ਉਹ ਵੀ ਫਰਕਣੋਂ ਹਟ ਜਾਂਦੇ ਹੈ। ਜਿਸ ਨੂੰ ਹਜ਼ਰਤ ਬਾਹੂ ਨੇ ਕਿਹਾ ਸੀ ਕਿ ਜਵਾਨ ਨਾ ਹਿੱਲੇ ਹੋਠ ਨਾ ਫਰਕਣ, ਖਾਸ਼ ਨਵਾਜੀ ਸੋਈ ਹੂ। ਜਵਾਨੀ ਕਲਮਾ ਹਰ ਕੋਈ ਆਖੇ ਤੇ ਦਿਲ ਦਾ ਪੜਦਾ ਕੋਈ ਹੂ, ਉਹ ਦਿਲ ਦਾ ਆਤਮਾ ਦੇ ਨਾਲ ਕੋਈ ਕੋਈ ਕਲਮਾ ਕੋਟਨਵੇਂ ਕੌਰ ਗੁਰੂ ਨਾਨਕ ਨੇ ਕਿਹਾ ਸੀ ਜੋ ਭਜਨ ਰਾਮ ਕੋ ਪਾਵੈ। ਨਹੀਂ ਤਾਂ ਅਸੀਂ ਜਵਾਨੀ ਕਲਾਮੀ ਜ਼ਰੂਰ ਅੱਲਾਹ ਵਾਹਿਗੁਰੂ ਰਾਮ ਰਹੀਮ ਕਹਿੰਦੇ ਹੈ। ਸੋ ਕਬੀਰ ਸਾਹਿਬ ਕਹਿੰਦੇ ਆ ਅਗਰ ਰਾਮ ਰਹੀਮ ਕਹਿਣ ਦੇ ਨਾਲ ਉਹ ਰਾਮ ਮਿਲਦਾ ਹੋਵੇ ਤਾਂ ਪਿਆਰੇ ਸਾਨੂੰ ਸਾਰਿਆਂ ਨੂੰ ਪਹਿਲਾਂ ਹੀ ਮਿਲ ਜਾਣਾ ਚਾਹੀਦਾ ਸੀਗਾ। ਸੋ ਇਹ ਮਹਾਤਮਾ ਕਹਿੰਦੇ ਅਗਰ ਖੰਡ ਦੇ ਕਹਿਣ ਦੇ ਨਾਲ ਮੂੰਹ ਮਿੱਠਾ ਹੁੰਦਾ ਤਾਂ ਸਾਨੂੰ ਚੀਨੀ ਬਣਾਉਣ ਦੀ ਕੀ ਲੋੜ ਸੀ, ਕੀ ਲੋੜ ਸੀ ਦੁਕਾਨਾਂ ਦੇ ਉੱਤੇ ਜਾਣ ਦੀ, ਜਾਂ ਇੱਖ ਬੀਜਣ ਦੀ, ਜਾਂ ਜ਼ਮੀਨ ਨੂੰ ਇੰਨੀ ਕਮਾਉਣ ਦੀ ਕੀ ਲੋੜ ਸੀਗੀ। ਖੰਡ ਕਿਹਾ ਤੇ ਮੂੰਹ ਮਿੱਠਾ ਹੋ ਜਾਂਦਾ। ਸੋ ਇਸ ਵਾਸਤੇ ਮਹਾਤਮਾ ਸਾਨੂੰ ਪਿਆਰ ਨਾਲ ਕਹਿੰਦੇ ਹੈ ਕਿ ਕਿਸ ਤਰ੍ਹਾਂ ਦਾ ਤੁਹਾਡਾ ਧਿਆਨ ਹੋਵੇ ਕਿ ਅੰਦਰ ਗੁਰੂ ਪ੍ਰਗਟ ਹੋ ਜਾਵੇ ਫਿਰ ਵੀ ਪਤਾ ਨਾ ਲੱਗੇ। ਸੋ ਕਬੀਰ ਸਾਹਿਬ ਬੜੇ ਪਿਆਰ ਨਾਲ ਸਮਝਾਉਂਦੇ ਹੈ ਗੁਰੂ ਕਾ ਨਾਮ ਧਿਆਨ ਨਾ ਝੂਟੇ ਪ੍ਰਗਟ ਨਾ ਗੋਹਰਾਵੇ ਕਰਮ ਸੁਤਨ ਕੋ ਤਰਤ ਹੈ ਉੱਚੇ ਆਪ ਉਧਰ ਕੋ ਤਾਵੇ। ਥੋੜਾ ਬੜੀ ਅੱਛੀ ਮਿਸਾਲ ਕੱਛੂ ਕੁੰਮੇ ਦੀ ਦੇ ਰਹੇ ਹੈ ਕਿ ਉਹ ਜਿਹੜੇ ਅੰਡੇ ਹੈ ਉੱਚੇ ਥਾਂ ਬਾਹਰ ਖੁਸ਼ਕੀ ਦੇ ਵਿੱਚ ਦੇ ਕੇ ਆਉਂਦਾ ਹੈ, ਆਪ ਉਹ ਪਾਣੀ ਵਿੱਚ ਰਹਿੰਦਾ ਹੈ, ਉਹ ਆਪਦੇ ਬੱਚਿਆਂ ਨੂੰ ਧਿਆਨ ਦੇ ਜ਼ਰੀਏ ਪਕਾਉਂਦਾ ਹੈ। ਮਹਾਰਾਜ ਜੀ ਕਹਿੰਦੇ ਹੁੰਦੇ ਕੋਈ ਮਹਾਤਮਾ ਮੁਰਗੀ ਦੀ ਮਿਸਾਲ ਹੁੰਦਾ ਹੈ, ਮੁਰਗੀ ਅੰਡਿਆਂ ਨੂੰ ਉੱਤੇ ਬੈਠ ਕੇ ਪਕਾਉਂਦੀ ਹੈ, ਕੋਈ ਕੱਛੂ ਕੁੰਮੇ ਦੀ ਮਿਸਾਲ ਹੈ, ਆਲਾ ਦਰਜੇ ਦੇ ਜੋ ਮਹਾਤਮਾ ਹੈ ਉਹ ਕੂੰਜ ਦੀ ਮਿਸਾਲ ਹੈ। ਕੂੰਜ ਸਿਮਰਨ ਦੇ ਜ਼ਰੀਏ ਆਪਦੇ ਬੱਚਿਆਂ ਨੂੰ ਦੀ ਪਰਵਰਿਸ਼ ਕਰਦੀ ਹੈ। ਇੱਕ ਮਹਾਤਮਾ ਉਹ ਹੈ ਕਿ ਜਿਹੜਾ ਆਪਦੇ ਪਾਸ ਰਹਿਣ ਵਾਲਿਆਂ ਦਾ ਹੀ ਫਾਇਦਾ ਕਰ ਸਕਦਾ ਹੈ, ਉਹ ਕੁਕੜੀ ਦੀ ਮਿਸਾਲ ਹੈ। ਇੱਕ ਧਿਆਨ ਦੇ ਜ਼ਰੀਏ ਜਿੱਥੋਂ ਤੱਕ ਜਾਂਦਾ ਹੈ ਆਲਾ ਦਰਜੇ ਦੇ ਜੋ ਮਹਾਤਮਾ ਹੈ ਉਹ ਸਿਮਰਨ ਦੇ ਜ਼ਰੀਏ ਖਿਆਲ ਦੇ ਜ਼ਰੀਏ ਹੀ, ਇਹ ਨਹੀਂ ਕਿ ਨਾਮ ਦਿੱਤਾ ਕੰਨ 'ਚ ਫੂਕ ਮਾਰੀ ਲੈ ਵੀ ਮੈਂ ਤੇਰਾ ਗੁਰੂ ਹੋ ਗਿਆ, ਐਸਾ ਨਹੀਂ ਗਾ। ਇਹ ਜ਼ਿੰਮੇਵਾਰੀ ਹੈ ਆਤਮਕਾਤੀ ਮਹਾਪਾਪੀ, ਕਿਸੇ ਦੀ ਆਤਮਾ ਦਾ ਘਾਤ ਕਰਨਾ ਕੀ ਇਹ ਪਾਪ ਉਤਰੇਗਾ?
ਜ਼ਿੰਮੇਵਾਰੀ ਨਿਭਾਉਣੀ ਬੜੀ ਮੁਸ਼ਕਲ ਹੈ। ਇਸ ਵਾਸਤੇ ਸੰਤ ਮਹਾਤਮਾ ਸਾਨੂੰ ਪਿਆਰ ਨਾਲ ਹੋਕਾ ਦਿੰਦੇ ਹੈ, ਜਿੱਥੇ ਪੂਰਾ ਗੁਰੂ ਕਹਿੰਦੇ ਹੈ ਉੱਥੇ ਅਧੂਰੇ ਵੀ ਹੈ। ਅਸਲ ਦੀ ਸਦਾ ਨਕਲ ਹੁੰਦੀ ਆਈ ਹੈ। ਇਸੇ ਵਾਸਤੇ ਮੈਂ ਕਹਿੰਦਾ ਹੁੰਦਾ ਪਿਆਰਿਓ, ਕਿਸੇ ਮਹਾਤਮਾ ਦੀ ਸ਼ਰਨ ਦੇ ਵਿੱਚ ਜਾਣ ਤੋਂ ਪਹਿਲਾਂ ਤੁਸੀਂ ਉਹਦੀ ਜ਼ਿੰਦਗੀ ਪੜ੍ਹੋ। ਕੀ ਉਹਨੇ ਕਦੇ ਭਜਨ ਅਭਿਆਸ ਕੀਤਾ? ਕੋਈ 10-20 ਸਾਲ ਉਹਨੇ ਖੋਜ ਕੀਤੀ, ਕੋਈ ਅਭਿਆਸ ਕੀਤਾ, ਜਾਂ ਉਹਨੇ ਤਨ ਮਨ ਧਨ ਦੀ ਕੋਈ ਕੁਰਬਾਨੀ ਕੀਤੀ ਹੈ? ਕਬੀਰ ਸਾਹਿਬ ਕਹਿੰਦੇ, ਸੁਖੀਆ ਸਭ ਸੰਸਾਰ ਹੈ ਖਾਏ ਅਰ ਸੋਏ, ਦੁਖੀਆ ਦਾਸ ਕਬੀਰ ਹੈ ਜਾਗੇ ਅਰ ਰੋਏ। ਤੁਸੀਂ ਕਿਸੇ ਮਹਾਤਮਾ ਦੀ ਹਿਸਟਰੀ ਪੜ੍ਹ ਕੇ ਦੇਖੋ, ਤੁਹਾਨੂੰ ਪਤਾ ਲੱਗੇਗਾ ਕਿ ਉਹਨੇ ਕਿਸ ਤਰ੍ਹਾਂ ਮਿਹਨਤਾਂ ਕੀਤੀਆਂ ਹੈ। ਤੋ ਜਿਹੜੇ ਗੁਰੂ ਨਾਨਕ ਕਹਿੰਦੇ ਆ, ਆਪ ਡੁੱਬੰਦੇ ਸਿਤਾਰੇ ਕਿਨਖੇ, ਤਰੰਦਰੋ ਵੀ ਤਾਰ ਨਾਨਕ ਫਿਰ ਸੋ ਰਤਿਆ, ਜੋ ਆਪ ਡੁੱਬੇ ਹੈ। ਲੋਕਾਂ ਨੂੰ ਕਹਿੰਦੇ ਤੁਸੀਂ ਭਜਨ ਕਰੋ ਬਈ, ਉਹ ਕਿਵੇਂ ਆਪ ਤਰਨਗੇ, ਕਿਵੇਂ ਦੂਜਿਆਂ ਨੂੰ ਤਾਰਨਗੇ? ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਹੈ ਕਿ ਕੱਛੂ ਜਿਹੜਾ ਹੈ ਉਹ ਆਪਦੇ ਅੰਡੇ ਖੁਸ਼ਕੀ ਵਿੱਚ ਉੱਚੀ ਜਗ੍ਹਾ ਦੇ ਕੇ ਆਪਦੇ ਬੱਚਿਆਂ 'ਚੋਂ ਕਦੇ ਵੀ ਧਿਆਨ ਨਹੀਂ ਉਹ ਕੱਢਦਾ ਗਾ ਜੀ। ਕੋਰ ਮਨ ਸੁਤਨੇ ਕੋ ਤਾਰਤ ਹੈ ਉੱਚੇ, ਆਪ ਉਦਰ ਕੋ ਤਾਵੇ, ਨਿਸ ਦਿਨ ਸੁਰਤ ਰਹੇ ਅੰਡਨ ਪਰ, ਪਲ ਭਰ ਨਾ ਬਿਸਰਾਵੇ। ਉਹਦੀ ਸੁਰਤ ਖਿਆਲ ਸੁੱਤੇ ਦਾ ਜਾਗਦੇ ਦਾ ਉਸੇ ਪਾਸੇ ਹੀ ਹੈ। ਇਸੇ ਤਰ੍ਹਾਂ ਜੋ ਸਾਨੂੰ ਨਾਮ ਮਿਲ ਜਾਂਦਾ ਹੈ, ਸਾਡਾ ਵੀ ਫਰਜ਼ ਹੈ ਕਿ ਸੁੱਤੇ ਜਾਗਦੇ ਸੁਪਨੇ 'ਚ ਬੜਾਉਂਦੇ ਹਾਂ ਤਾਂ ਵੀ ਗੁਰੂ ਦਾ ਧਿਆਨ, ਤਾਂ ਵੀ ਗੁਰੂ ਦਾ ਸਿਮਰਨ ਯਾਦ ਹੈ। ਤਾਂ ਫਿਰ ਦੇਖੋ ਕੀ ਬਣਦਾ ਹੈ। ਕਬੀਰ ਸਾਹਿਬ ਕਹਿੰਦੇ, ਸੁਪਨੇ ਹੂੰ ਬਰੜਾਈ ਕੇ ਜੇ ਮੁਖ ਨਿਕਸੇ ਰਾਮ, ਤਾਂ ਕਿ ਪੱਕੀ ਪਨ ਹੀ ਮੇਰੇ ਤਨ ਕੋ ਚਾਮ। ਅਗਰ ਸੁਪਨੇ ਦੇ ਵਿੱਚ ਬੜਾ ਕੇ ਵੀ ਕੋਈ ਉਸ ਮਾਲਕ ਨੂੰ ਯਾਦ ਕਰਦਾ ਹੈ, ਕਹਿਣ ਲੱਗਾ ਮੈਂ ਤਨ ਦੀਆਂ ਜੁੱਤੀਆਂ ਬਣਾ ਕੇ ਦੇਣ ਨੂੰ ਤਿਆਰ ਹੈ। ਹੁਣ ਸਾਡੇ ਸੁਪਨੇ 'ਚ ਕੀ ਨਿਕਲਦਾ ਵੀ ਮਾਰੋ ਫੜੋ, ਦਿਨੇ ਵੀ ਪਰੇਸ਼ਾਨ ਸੁੱਤੇ ਵੀ ਪਰੇਸ਼ਾਨ। ਬਹੁਤ ਪ੍ਰੇਮੀ ਮਿਲਦੇ ਹੈ, ਕਹਿਣ ਲਏ ਸਾਨੂੰ ਬੜੇ ਬੁਰੇ ਸੁਪਨੇ ਆਉਂਦੇ ਆ, ਬਸ ਵੀ ਜੇ ਸਿਮਰਨ ਨਹੀਂ ਕਰਾਂਗੇ ਤਾਂ ਬੁਰਿਆਂ ਨੇ ਆਉਣਾ ਹੀ ਹੈ ਕੋਲੇ। ਹਾਂ ਬਾਈ, ਨਿਸ ਦਿਨ ਸੁਰਤ ਰਹੇ ਅੰਡਨ ਪਰ, ਪਲ ਭਰ ਨਾ ਬਿਸਰਾਵੇ, ਜੈਸੇ ਚਾਤ੍ਰਿਕ ਰਟੈ ਸਵਾਂਤਿ ਕੋ, ਸਲਤਾ ਨਿਕਟ ਨਾ ਆਵੇ, ਦੀਨ ਦਿਆਲ ਲਗਨ ਹਿਤਕਾਰੀ, ਸਵਾਂਤੀ ਜਲ ਪਹੁੰਚਾਵੇ। ਆਪ ਪਿਆਰ ਨਾਲ ਕਹਿੰਦੇ ਹੈ, ਪਪੀਹੇ ਦੀ ਮਿਸਾਲ ਦਿੰਦੇ ਹੈ ਕਿ ਪਪੀਹਾ ਜੋ ਹੈ ਉਹ ਸਿਰਫ ਰੱਟ ਲਾਉਣ ਜਾਣਦਾ ਹੈ। ਉਹ ਉੱਡ ਕੇ ਕਿਸੇ ਦਰਿਆ ਜਾਂ
ਕਿਸੇ ਵੀ ਨਾਲੇ 'ਚ ਜਾਂ ਤਲਾਬ 'ਤੇ ਜਾ ਕੇ ਪਾਣੀ ਨਹੀਂ ਪੀਂਦਾ ਗਾ, ਉਹ ਸਿਰਫ ਕੂਕਦਾ ਹੈ, ਪਿਰੋ ਪਿਰੋ ਕਰਦਾ ਹੈ, ਪਾਣੀ ਪਾਣੀ ਕਰਦਾ ਹੈ। ਉਹ ਪਰਮਾਤਮਾ ਉਸਦੀ ਪਿਆਸ ਨੂੰ ਸੁਣਦਾ, ਉਹਦੇ ਦਰਦ ਨੂੰ ਸੁਣਦਾ ਹੈ, ਉਹਦੇ ਪਾਸ ਸਵੰਤੀ ਬੂੰਦ ਭੇਜਦਾ ਹੈ। ਇਸੇ ਤਰ੍ਹਾਂ ਜਿਹੜਾ ਸੇਵਕ ਦਿਨ ਰਾਤ ਉਸ ਦੇ ਮਿਲਾਪ ਨੂੰ ਤੜਫਦਾ ਹੈ, ਸਭ ਸਹਾਰੇ ਛੱਡ ਕੇ ਉਸ ਪਾਸੇ ਨੂੰ ਹੋ ਜਾਂਦਾ ਹੈ, ਉਹ ਪਰਮਾਤਮਾ ਤੋਂ ਵੀ ਰਿਹਾ ਨਹੀਂ ਜਾਂਦਾ, ਉਹ ਆਪਣੇ ਪਿਆਰੇ ਬੱਚੇ ਨੂੰ, ਸੰਤ ਰੂਪ ਨੂੰ, ਉਹ ਸਾਡੀ ਆਤਮਾ ਦੀ ਪਿਆਸ ਬੁਝਾਉਣ ਵਾਸਤੇ ਭੇਜਦਾ ਹੈ। ਜੀ ਦੀਨ ਦਿਆਲ ਲਗਨ ਹਿਤਕਾਰੀ ਸਵਾਂਤੀ ਜਲ ਪਹੁੰਚਾਵੇ ਫੂਟ ਸੁਗੰਧ ਕੰਜ ਕੀ ਜੈਸੇ ਮਧ ਕਰਕੇ ਮਨ ਪਾਵੇ ਹੋਵੇਗੀ ਸਾਂਝ ਬੰਦ ਗਏ ਸੰਪਟ ਐਸੀ ਭਗਤ ਕਹਾਵੇ। ਕਮਲ ਪਾਣੀ ਵਿੱਚ ਹੈ, ਜਦ ਉਹਦੇ ਵਿੱਚੋਂ ਮਹਿਕ ਆਉਂਦੀ ਹੈ, ਭੌਰਾ ਉਹਦਾ ਆਸ਼ਕ ਹੈ, ਉਸ ਦੀ ਸਿਕੰਧ ਜਦ ਵੀ ਉਸ ਨੂੰ ਚੜ੍ਹਦੀ ਹੈ ਉਹ ਉੱਥੇ ਜਾ ਵੜਦਾ ਹੈ, ਇੰਨਾ ਮਸਤ ਹੋ ਜਾਂਦਾ ਉਹਦੇ ਉੱਤੇ ਕਿ ਰਾਤ ਪੈ ਜਾਂਦੀ ਹੈ, ਕਮਲ ਬੰਦ ਹੋ ਜਾਂਦਾ, ਉਹ ਵੀ ਵਿਚਾਰਾ ਵਿੱਚੇ ਘੁੱਟਿਆ ਜਾਂਦਾ ਹੈ, ਜਾਂ ਤਾਂ ਘੁੱਟ ਕੇ ਜਾਨ ਨਿਕਲਦੀ ਹੈ ਜਾਂ ਕੋਈ ਜਾਨਵਰ ਆ ਕੇ ਉਸ ਨੂੰ ਖਾ ਜਾਂਦਾ ਹੈ। ਇਸ ਵਾਸਤੇ ਆਪ ਕਹਿਣ ਲੱਗੇ ਕਿਤਨਾ ਉਹ ਮਸਤ ਹੈ, ਉਹਨੂੰ ਨਾ ਦਿਨ ਦਾ ਪਤਾ ਲੱਗਿਆ ਨਾ ਰਾਤ ਦਾ ਪਤਾ ਲੱਗਿਆ ਵੀ ਰਾਤ ਪੈ ਰਹੀ ਹੈ। ਇਸੇ ਤਰ੍ਹਾਂ ਜਿਨ੍ਹਾਂ ਦਾ ਭਜਨ ਸਿਮਰ ਪਿਆਰ ਇਸ ਤਰ੍ਹਾਂ ਦਾ ਲੱਗ ਜਾਂਦਾ ਹੈ, ਉਹਨਾਂ ਨੂੰ ਨਾ ਟਾਈਮ ਯਾਦ ਹੈ, ਨਾ ਦਿਨ ਨਾ ਵਾਰ ਯਾਦ ਹੈ, ਉਹ ਸੁੱਤੇ ਜਾਗਦੇ ਉਸ ਭਜਨ ਉਸ ਪਿਆਰ ਵਿੱਚ ਲੱਗੇ ਰਹਿੰਦੇ ਹੈ। ਜੀ ਹੋਵੇਗੀ ਸਾਂਝ ਬੰਦ ਗਏ ਸੰਪਟ ਐਸੀ ਭਗਤ ਕਹਾਵੇ ਜੈਸੇ ਚਕੋਰ ਸਸੀ ਤਨ ਨਿਰਖੇ ਤਨ ਕੀ ਸੁਧ ਬਿਸਰਾਵੇ ਸਸ ਤਨ ਰਹਿਤ ਏਕ ਟਕ ਲਾਗੋ ਤਬ ਸੀਤਲ ਰਸ ਪਾਵੇ। ਥੋੜਾ ਪਿਆਰ ਨਾਲ ਕਹਿੰਦੇ ਆ ਕਿ ਜਿਸ ਤਰ੍ਹਾਂ ਚਕੋਰ ਦਾ ਚੰਦਰਮਾ ਦੇ ਨਾਲ ਕਿਤਨਾ ਪਿਆਰ ਹੈ, ਜਦ ਵੀ ਚੰਦਰਮਾ ਉਸ ਨੂੰ ਦਿਖਾਲੀ ਦਿੰਦਾ ਹੈ ਉਹ ਬਿਲਕੁਲ ਇਸ ਤਰ੍ਹਾਂ ਧਿਆਨ ਲਗਾ ਲੈਂਦਾ ਹੈ। ਜਿਵੇਂ ਜਿਵੇਂ ਜਿੰਨਾ ਚਿਰ ਚੰਦਰਮਾ ਦਾ ਤਨ ਰਹਿੰਦਾ ਹੈ ਉਤਨਾ ਚਿਰ ਉਹ ਅੱਖ ਨੂੰ ਚਮਕ ਨਹੀਂ ਸਕਦਾ ਗਾ। ਮੈਂ ਸਿਗਨੇਲਰ ਦਾ ਸਾਰਾ ਕੰਮ ਸਿੱਖਿਆ ਹੈ, ਕਿਉਂਕਿ ਪਹਿਲੇ ਟਾਈਮ ਦੇ ਉੱਤੇ ਹਿੰਦੁਸਤਾਨ ਦੇ ਵਿੱਚ
ਵਾਇਰਲਸਾਂ ਨਹੀਂ ਹੁੰਦੀਆਂ ਸੀਗੀਆਂ ਉਦੋਂ, ਜਾਂ ਤਾਂ ਹੈਲੀਓ ਦੁਪਹਿਰ ਦੇ ਟਾਈਮ ਪੜ੍ਹਦੇ ਸਨ, ਜਾਂ ਰਾਤ ਦੇ ਟਾਈਮ ਲੈਂਪ ਪੜ੍ਹਦੇ ਸਨ, ਜਾਂ ਦਿਨੇ ਝੰਡੀ ਨਾਲ ਇਸ਼ਾਰੇ ਕੀਤੇ ਜਾਂਦੇ ਸਨ ਉੱਚੀ ਜਗ੍ਹਾ ਖੜ੍ਹ ਜਾਣਾ। ਹੁਣ ਤੁਸੀਂ ਸੋਚ ਕੇ ਦੇਖ ਲਓ ਕਿ ਜਿਹੜੀ ਉਹ ਲਾਈਟ ਹੈ ਉਹ ਵੀ ਅੱਖਾਂ 'ਤੇ ਪੈਂਦੀ ਹੈ, ਸ਼ੀਸ਼ੇ ਦੀ ਜੋ ਲਾਈਟ ਦੁਪਹਿਰੇ ਉਹ ਵੀ ਅੱਖਾਂ 'ਤੇ ਪੈਂਦੀ ਹੈ। ਅਗਰ ਇੱਕ ਦਫ਼ਾ ਅੱਖ ਨੂੰ ਇਸ ਤਰ੍ਹਾਂ ਪਲਕ ਕਰਦਾ ਹੈ ਤਾਂ ਪਤਾ ਨਹੀਂ ਕਿੰਨੇ ਇਸ਼ਾਰੇ ਲੰਘ ਜਾਣੇ ਹੈ। ਤਾਂ ਉਹਦੀ ਜ਼ਿੰਮੇਵਾਰੀ ਸਿਗਨੈਲਰ ਦੀ ਤੁਹਾਨੂੰ ਪਤਾ ਹੈ ਕਿ ਸਾਰੇ ਹੀ ਮੁਲਕ ਦੀ ਹੁੰਦੀ ਹੈ ਉਹਨਾਂ 'ਤੇ। ਅਗਰ ਕਿਸੇ ਦਾ ਕਮਿਊਨੀਕੇਸ਼ਨ ਕਿਸੇ ਮੁਲਕ ਦਾ ਗਲਤ ਹੈ ਜਾਂ ਢਿੱਲਾ ਹੈ, ਉਸ ਨੂੰ ਹਰ ਇੱਕ ਆ ਕੇ ਦਬਾਲੇਗਾ। ਇਸ ਵਾਸਤੇ ਕਮਿਊਨੀਕੇਸ਼ਨ ਦੇ ਉੱਤੇ ਬੜਾ ਜ਼ੋਰ ਦਿੱਤਾ ਜਾਂਦਾ ਹੈ। ਤੋ ਇਤਨੀ ਵੀ ਇਜਾਜ਼ਤ ਨਹੀਂ ਸੀ ਇੰਨੀ ਅੱਖ ਕਰੀਏ ਤੋ ਕੀ ਹੁੰਦਾ ਸੀਗਾ ਕਿ ਕਈ ਇਸ਼ਾਰੇ ਲੰਘ ਜਾਂਦੇ, ਕਈ ਲਫ਼ਜ਼ ਲੰਘ ਜਾਣੇ। ਇਹ ਹੈ ਧਿਆਨ। ਅਗਰ ਐਸਾ ਧਿਆਨ ਸਿੱਖ ਦਾ ਵੀ ਕਿਤੇ ਗੁਰੂ ਦੀ ਤਰਫ ਪੱਕ ਜਾਵੇ, ਦੇਖੋ ਫਿਰ ਚਕੋਰ ਦਾ ਇਸੇ ਤਰ੍ਹਾਂ ਦਾ ਧਿਆਨ ਹੁੰਦਾ ਹੈ। ਉਹ ਜਿਵੇਂ ਜਿਵੇਂ ਧਿਆਨ ਟਿਕਾਉਂਦਾ ਉਹਨੂੰ ਅੰਦਰੋਂ ਰਸ ਆਉਂਦਾ ਹੈ, ਉਹਨੂੰ ਸ਼ਾਂਤੀ ਆਉਂਦੀ ਹੈ। ਇਸ ਵਾਸਤੇ ਦਾ ਧਿਆਨ ਛੱਡਣ ਵਾਸਤੇ ਉਹ ਤਿਆਰ ਨਹੀਂ ਗਾ। ਇਸੇ ਤਰ੍ਹਾਂ ਜੇ ਸ਼ਿਸ਼ ਦਾ ਧਿਆਨ ਪੱਕ ਜਾਂਦਾ ਹੈ ਉਸ ਨੂੰ ਵੀ ਅੰਦਰੋਂ ਰਸ ਆਉਂਦਾ ਹੈ, ਸ਼ਾਂਤੀ ਆਉਂਦੀ ਹੈ। ਮਹਾਰਾਜ ਜੀ ਮਿਸਾਲ ਦਿੰਦੇ ਹੁੰਦੇ ਕਿ ਲੇਲਾ ਦਾ ਨਾਲ ਪਿਆਰ ਮਜਨੂੰ ਦਾ ਸੀ, ਉਹਦੇ ਧਿਆਨ 'ਚ ਮਸਤ ਸੀਗਾ। ਕਿਸੇ ਨੇ ਆ ਕੇ ਕਿਹਾ ਮੀਆਂ ਮਜਨੂੰ ਤੈਨੂੰ ਖੁਦਾ ਮਿਲਣਾ ਚਾਹੁੰਦਾ ਹੈ, ਉਹ ਕਹਿੰਦਾ ਬਈ ਲੇਲੀ ਬਣ ਕੇ ਆ ਜੇ। ਇੱਕ ਦੁਨਿਆਵੀ ਪਿਆਰ ਵਿੱਚ ਇਨਸਾਨ ਇੰਨਾ ਮਸਤ ਹੋ ਸਕਦਾ ਹੈ, ਤੋ ਹਕੀਕੀ ਪਿਆਰ ਦਾ ਕੀ ਬਿਆਨ ਕਰਨਾ ਹੈ ਜਿਹਦੇ ਵਿੱਚ ਸ਼ਾਂਤੀ ਹੈ, ਜਿਹਦੇ ਵਿੱਚ ਤ੍ਰਿਪਤੀ ਹੈ। ਤੋ ਇਸ ਵਾਸਤੇ ਰਸ ਆਉਂਦਾ ਹੈ ਜਿਵੇਂ ਜਿਵੇਂ ਉਹ ਧਿਆਨ ਤਰਦਾ ਹੈ ਚਕੋਰ ਚੰਦਰਮਾ ਦਾ। ਜੀ ਸਸ ਤਨ ਰਹਿਤ ਇੱਕ ਟਕ ਲਾਗੋ ਤਬ ਸੀਤਲ ਰਸ ਪਾਵੇ ਐਸੀ ਜੁਗਤ ਕਰੇ ਜੋ ਕੋਈ ਤਬ ਸੋ ਭਗਤ ਕਹਾਵੇ। ਪਿਆਰਿਓ ਕੋਈ ਕੌਮ ਦਾ ਸਵਾਲ ਨਹੀਂ, ਗਰੀਬ ਦਾ ਸਵਾਲ ਨਹੀਂ, ਅਮੀਰ ਦਾ ਸਵਾਲ ਨਹੀਂ, ਸਿੱਖ ਦਾ ਸਵਾਲ ਨਹੀਂ, ਹਿੰਦੂ ਦਾ ਸਵਾਲ ਨਹੀਂ, ਕੋਈ ਵੀ ਇਹ ਜੁਗਤੀ ਇਹ ਸਾਧਨ ਕਬੀਰ ਸਾਹਿਬ ਕਹਿੰਦੇ ਜੋ ਮੈਂ ਦੱਸੇ ਹੈ ਨਾਮ ਲੈ ਕੇ ਕਰਦਾ ਹੈ ਤਦ ਉਹ ਭਗਤ ਕਹਾ ਸਕਦਾ ਹੈ, ਤਦ ਉਹ ਭਗਤ ਬਣ ਸਕਦਾ ਹੈ, ਤਦ ਉਹ ਉਸ ਪਰਮਾਤਮਾ ਦਾ ਪਿਆਰਾ ਬਣ ਸਕਦਾ ਹੈ। ਜੋ ਪਰਮਾਤਮਾ ਦਾ ਪਿਆਰਾ ਹੈ ਉਹ ਸਭ ਦਾ ਹੀ ਪਿਆਰਾ ਬਣ ਜਾਂਦਾ ਹੈ। ਜੀ ਐਸੀ ਜੁਗਤ ਕਰੇ ਜੋ ਕੋਈ ਤਬ ਸੋ ਭਗਤ ਕਹਾਵੇ ਕਹੇ ਕਬੀਰ ਸਤ ਗੁਰੂ ਕੀ ਮੂਰਤ ਤੇ
ਪ੍ਰਭ ਦਰਸ ਦਿਖਾਵੇ। ਜਾਂ ਸਾਡੇ ਅੰਦਰ ਵੀ ਇਸ ਤਰ੍ਹਾਂ ਦਾ ਪਿਆਰ ਫੁੱਟ ਫੁੱਟ ਕੇ ਬਾਹਰ ਨਿਕਲਦਾ ਹੈ, ਤਨ ਮਨ ਉਸ ਗੁਰੂ 'ਤੇ ਅਰਪਣ ਕਰਦੇ ਹਾਂ, ਦਿਨ ਰਾਤ ਪਰਮਾਤਮਾ ਦੀ ਯਾਦ ਬਣਾਈ ਹੋਈ ਹੈ, ਉਹ ਪਰਮਾਤਮਾ ਤੋਂ ਵੀ ਰਿਹਾ ਨਹੀਂ ਜਾਂਦਾ ਗਾ, ਉਹ ਵੀ ਸਾਨੂੰ ਗੁਰੂ ਦੇ ਸਰੂਪ ਵਿੱਚ ਅੰਦਰ ਦਰਸ਼ਨ ਦਿੰਦਾ ਹੈ, ਅੰਦਰ ਟਾਰਚ ਦਿੰਦਾ ਹੈ, ਸ਼ਾਂਤੀ ਦਿੰਦਾ ਹੈ, ਤ੍ਰਿਪਤੀ ਦਿੰਦਾ ਹੈ। ਸੋ ਇਸ ਵਾਸਤੇ ਜਿਨ੍ਹਾਂ ਦਾ ਐਸਾ ਧਿਆਨ ਪੱਕ ਜਾਂਦਾ ਹੈ, ਐਸੇ ਸ਼ਿਸ਼ ਜਿਹੜੇ ਹੈ ਉਹਨਾਂ ਦਾ ਜਪ ਤਪ ਪੂਜਾ ਪਾਠ ਸਭ ਕੁਛ ਹੋ ਜਾਂਦਾ ਹੈ, ਜਿਸ ਤਰ੍ਹਾਂ ਹਾਥੀ ਕੇ ਪਾਉਂ ਮੇਂ ਸਭ ਕੇ ਪਾਉਂ ਆ ਜਾਂਦੇ ਹੈ। ਸੋ ਨਾਮ ਦੀ ਕਮਾਈ ਵਿੱਚ ਸਾਡਾ ਜਿਤਨੇ ਵੀ ਜਪ ਤਪ ਦਾ ਸਭ ਦਾ ਫਲ ਆ ਜਾਂਦਾ ਹੈ। ਸੋ ਕਬੀਰ ਸਾਹਿਬ ਨੇ ਜੋ ਵੀ ਮਿਸਾਲਾਂ ਸਾਨੂੰ ਦਿੱਤੀਆਂ ਹਨ ਕਿ ਕਿਸ ਤਰ੍ਹਾਂ ਕੱਛੂ ਆਪਦੇ ਬੱਚਿਆਂ ਨੂੰ ਖੁਸ਼ਕੀ ਦੇ ਆਉਂਦਾ ਹੈ, ਲੇਕਿਨ ਉਹਨਾਂ ਦੇ ਵਿੱਚੋਂ ਨਾ ਸੁੱਤਾ ਧਿਆਨ ਉਠਾਉਂਦਾ ਹੈ ਨਾ ਜਾਗਦਾ ਉਠਾਉਂਦਾ ਹੈ। ਇਸੇ ਤਰ੍ਹਾਂ ਆਪਨੇ ਕਿਹਾ ਜੋ ਸ਼ਿਸ਼ ਸੁੱਤਾ ਜਾਗਦਾ ਉੱਠਦਾ ਬਹਿੰਦਾ ਸਿਮਰਨ ਦੇ ਵਿੱਚ ਲੱਗਿਆ ਹੋਇਆ ਹੈ, ਜਵਾਨ ਦੇ ਉੱਤੇ ਸਿਮਰਨ ਹੈ, ਦੋਨਾਂ ਪਰਵਟਿਆਂ ਦੇ ਦਰਮਿਆਨ ਗੁਰੂ ਦਾ ਸਰੂਪ ਹੈ। ਆਪ ਪਿਆਰ ਨਾਲ ਕਹਿੰਦੇ ਹੈ ਕਿ ਐਸਾ ਸ਼ਿਸ਼ ਜਦ ਇਕਾਗਰ ਹੋ ਕੇ ਬੈਠ ਜਾਂਦਾ ਹੈ ਉਹਨੂੰ ਨਾ ਤਨ ਦੀ ਸੁੱਧ ਹੈ ਨਾ ਆਪਣੀ ਹੈ, ਗੁਰੂ ਵੀ ਪ੍ਰਗਟ ਹੈ, ਉੱਧਰ ਵੀ ਉਹਦੀ ਤਵੱਜੋ ਨਹੀਂ ਗਈ, ਉਹ ਤਾਂ ਸਿਰਫ ਇਕਾਗਰ ਹੋਇਆ ਬੈਠਾ ਹੈ। ਇਸੇ ਨੂੰ ਮੈਂ ਕਈ ਵਾਰੀ ਸਤਸੰਗ ਦੇ ਵਿੱਚ ਕਹਿੰਦਾ ਹੁੰਦਾ ਹੈ ਕਿ ਜਦ ਅੱਖ ਪੂੰਝਣ ਵਾਲਾ ਪਾਸ ਨਾ ਹੋਵੇ ਤਾਂ ਪਿਆਰੋ ਰੋਣ ਦਾ ਵੀ ਮਜ਼ਾ ਨਹੀਂ ਆਉਂਦਾ ਗਾ। ਸੋ ਜਿੰਨਾ ਚਿਕਰ ਉਹ ਪਿਆਰਾ ਸਾਡੇ ਅੰਦਰ ਪ੍ਰਗਟ ਨਹੀਂ ਹੁੰਦਾ ਗਾ ਉਨਾ ਚਿਕਰ ਅਸੀਂ ਖੁਸ਼ਕ ਰਹਿੰਦੇ ਹੈ। ਅਗਰ ਇੱਕ ਵਾਰੀ ਐਸੀ ਐਸੀ ਮਸ਼ਕ ਕਰ ਲਈਏ, ਉਸ ਨੂੰ ਆਪਦੇ ਉੱਤੇ ਮਿਹਰਬਾਨ ਕਰ ਲਈਏ, ਤੁਸੀਂ ਫੇਰ ਦੇਖੋ ਕਿ ਹੁਣ ਤਾਂ ਅਸੀਂ ਕਈ ਕਈ ਦਿਨ ਭਜਨ ਛੱਡੀ ਰੱਖਦੇ ਹਾਂ, ਕਈ ਕਈ ਘੰਟੇ ਸਿਮਰਨ ਛੱਡੀ ਰੱਖਦੇ ਹਾਂ, ਜਦ ਐਸੀ ਹਾਲਤ ਹੋ ਜਾਂਦੀ ਹੈ ਫਿਰ ਸਰੀਰ ਟੁੱਟਣ ਲੱਗ ਜਾਂਦਾ ਹੈ। ਉਹ ਜਿਨ੍ਹਾਂ ਦਾ ਪਿਆਰ ਲੱਗ ਜਾਂਦਾ ਹੈ ਉਹ ਨਾ ਲੋਕ ਲਾਜ ਦੀ ਪਰਵਾਹ ਕਰਦੇ ਹੈ ਨਾ ਕੋਈ ਹੋਰ ਕਹੇ ਦੀ ਪਰਵਾਹ ਕਰਦੇ ਹੈ, ਕਿਉਂਕਿ ਉਹਨਾਂ ਨੂੰ ਉੱਥੇ ਸ਼ਬਦ ਨਾਲ ਜੁੜੇ ਬਗੈਰ ਰਸ ਹੀ ਨਹੀਂ ਆਉਂਦਾ ਗਾ। ਸੋ ਸਾਨੂੰ ਵੀ ਚਾਹੀਦਾ ਕਬੀਰ ਸਾਹਿਬ ਦੇ ਕਹਿਣ ਦੇ ਮੁਤਾਬਕ ਅਸੀਂ ਵੀ ਸ਼ਬਦ ਨਾਮ ਦੀ ਕਮਾਈ ਕਰੀਏ, ਆਪਣੇ ਜੀਵਨ ਨੂੰ ਸਫਲ ਬਣਾਈਏ।